ਭਗਵੰਤ ਮਾਨ ਨੂੰ ਕਹੋ ਸਹੁੰ ਖਾ ਕੇ ਆਪਣੇ ਦਿਲ ਤੇ ਹੱਥ ਰੱਖ ਕੇ ਸਹੁੰ ਖਾ ਕੇ ਕਹਿ ਦੇ ਵੀ ਉਹਦੇ ਕਹਿਣ ਤੇ ਕੋਈ ਟਿਕਟ ਦਿੱਤੀ ਹੈ, ਨਾਟ ਅ ਸਿੰਗਲ ਟਿਕਟ। ਕਈ ਤੁਹਾਡੇ ਆਪ ਦੇ ਹੀ ਤੁਹਾਡੇ ਅਗੇਂਸਟ ਗਏ, ਕੀ ਕਹਿਣਾ ਚਾਹੋਗੇ? Gurpreet Kuki used and thrown out. Dr. Gandhi was independent mind, thrown out. Khaira was bold. I was always, upright, bold and truthful, thrown out. I feel that Punjab कोई routine भारत ਦੀ state नहीं है. It is something which is absolutely different from the rest of the country. So therefore, ਜਦੋਂ ਤੁਸੀਂ ਆਪਣੀ state ਲਈ ਖੜਨਾ, ਸੱਚ ਬੋਲਣਾ, ਫਿਰ ਉਹਦੀ ਕੀਮਤ ਤਾਂ ਅਦਾ ਕਰਨੀ ਪੈਣੀ। ਤੁਸੀਂ ਜੋ ਅੰਦਰ ਰਹੇ ਹੋ, ਬੁੱਕਸ ਪੜ੍ਹੀਆਂ ਅੰਦਰ, ਕਿਹੜੀਆਂ ਬੁੱਕਸ ਪੜ੍ਹੀਆਂ? ਬਟ ਕਾਂਗਰਸ ਹਾਈ ਕਮਾਂਡ ਨੇ ਮੈਨੂੰ ਟਿਕਟ ਜੇਲ੍ਹ ਵਿੱਚ ਬੈਠਿਆਂ ਨੂੰ ਦਿੱਤੀ ਜੀ। ਦਿਸ ਇਜ਼ ਸਮਥਿੰਗ ਵਿਚ ਇਜ਼ ਐਬਸੋਲੂਟਲੀ ਆਊਟਸਟੈਂਡਿੰਗ। ਕਾਂਗਰਸ ਦੀ ਟਿਕਟ ਲੈਣ ਲਈ ਲੋਕੀ ਦਿੱਲੀ ਪੂਰੇ ਟੈਚੀ ਭਰ ਕੇ ਤੁਰੇ ਫਿਰਦੇ ਨੇ। ਅਨਫੋਰਚੂਨੇਟਲੀ ਗੱਲ ਇਹ ਹੋਈ ਹੈ ਕਿ ਜਦੋਂ ਜਿੰਦਾ ਸੀ ਉਦੋਂ ਲੋਕਾਂ ਨੇ ਇੰਨੀ ਰਿਸਪੈਕਟ ਨਹੀਂ ਕੀਤੀ। ਜੇ ਕਰ ਦਿੰਦੇ ਚੱਕ ਲੈਂਦੇ ਉਦੋਂ ਹੀ, ਤਾਂ ਸ਼ਾਇਦ ਪੰਜਾਬ ਦੇ ਹਾਲਾਤ ਅੱਜ ਹੋਰ ਹੁੰਦੇ। BJP ਪੰਜਾਬ ਦੇ ਹੋਮ ਡਿਪਾਰਟਮੈਂਟ ਨੂੰ ਇਨਡਾਇਰੈਕਟਲੀ ਦਿੱਲੀ ਬੈਠੇ ਕੰਟਰੋਲ ਕਰਨਾ ਚਾਹੁੰਦੇ ਨੇ। ਮੈਂ ਤਾਂ ਸ਼ਾਇਦ ਪੋਲਿਟਿਕਸ ਹੀ ਨਾ ਹੁੰਦਾ। ਲੈਟ ਮੀ ਟੈਲ ਯੂ, ਆਈ ਵਾਸ ਸਟੱਡਿੰਗ ਇਨ ਬਿਸ਼ਪ ਕਾਟਨ ਸਿਮਲਾ। ਜਦੋਂ ਮੇਰੇ ਫਾਦਰ ਐਜੂਕੇਸ਼ਨ ਮਿਨਿਸਟਰ ਸੀਗੇ, ਐਕਟਿਵ ਸੀ ਪੋਲਿਟਿਕਸ। ਮੈਂ ਜਦੋਂ ਆਉਂਦਾ ਸੀ ਤੇ ਮੈਨੂੰ ਤਾਂ ਉਦਾਂ ਹੀ ਨਹੀਂ ਸੀ ਚੰਗਾ ਲੱਗਦਾ ਕਿ ਭੋਗਾਂ ਤੇ ਜਾਣਾ, ਵਿਆਹਾਂ ਤੇ ਜਾਣਾ, ਅੱਤ ਦੀ ਗਰਮੀ ਹੋਣੀ। ਇੱਕ ਜੇਲ੍ਹ ਜਿੱਥੇ ਚਲੋ ਮੁਸ਼ਕਿਲ ਤਾਂ ਹੁੰਦੀ ਜੇਲ੍ਹ ਕੱਟਣੀ, ਲੇਕਿਨ ਮੇਰੇ ਲਈ ਬਲੇਸਿੰਗ ਇਨ ਡਿਸਗਾਈਜ਼ ਸੀਗੀ। ਲਿਖਿਆ ਹੋਣਾ, ਲਿਖਿਆ ਕੁਝ ਲਿਖਦਾ ਰਹਿੰਦਾ ਸੀਗਾ ਜੋ ਮੈਨੂੰ ਲੱਗਦਾ ਸੀਗਾ ਕਿ ਉਹ ਵੀ ਕਰੰਟ ਅਫੇਅਰਸ ਤੇ। ਤੁਹਾਡਾ 2000 ਵੋਟਰ ਜੁੜਿਆ ਕਿਸੇ ਡੇਰੇ ਨਾਲ, ਉਹਨਾਂ ਦੇ ਆਣ ਕੇ ਤੁਹਾਨੂੰ ਰਿਪਰੈਜ਼ੈਂਟੇਟਿਵ ਕਹਿੰਦੇ ਕਿ ਖੈਰਾ ਸਾਹਿਬ ਉੱਥੇ ਫਲਾਣੇ ਥਾਂ ਤੇ ਆਪਾਂ ਫਲਾਣੇ ਦਿਨ ਉਸ ਫੰਕਸ਼ਨ ਮੱਥਾ ਟੇਕਣਾ। ਹਾਊ ਕੈਨ ਯੂ ਰਿਫਿਊਜ਼? ਸੋ ਦਿਸ ਇਜ਼ ਦ ਪ੍ਰੋਬਲਮ। ਤੁਹਾਨੂੰ ਬਹੁਤ ਸਾਰੀਆਂ ਸਟਰਗਲਸ ਦੇਖਣੀਆਂ ਪਈਆਂ। ਤੁਹਾਨੂੰ ਲੱਗਦਾ ਕਿ ਉਹ ਤੁਹਾਡੀਆਂ ਚੋਇਸਸ ਸੀ ਜਾਂ ਸਰਕਮਸਟੈਂਸਸ ਨੇ ਇਦਾਂ ਦਿੱਤਾ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪ੍ਰੋ ਪੰਜਾਬ ਟੀਵੀ। ਮੈਂ ਤੁਹਾਡੇ ਨਾਲ ਸੀਰਤ ਸੰਧੂ। ਕਿਹਾ ਜਾਂਦਾ ਹੈ ਇਕਾਂਤ ਵਿਅਕਤੀ ਨੂੰ ਬਲਵਾਨ ਕਰਦਾ ਹੈ। ਕਿਹਾ ਜਾਂਦਾ ਹੈ ਕਿ ਵਿਅਕਤੀ ਇਕਾਂਤ ਵਿੱਚ ਹੀ ਆਪਣੇ ਆਪ ਨੂੰ ਵੱਧ ਤੋਂ ਵੱਧ ਸਮਝਦਾ ਹੈ। ਬੜੇ ਵੱਡੇ ਫਿਲਾਸਫਰਸ ਹੋਏ ਹੈ, ਬੜੇ ਯੋਧੇ ਹੋਏ ਹੈ ਜਿਨ੍ਹਾਂ ਨੇ ਇਕਾਂਤ 'ਚ ਰਹਿ ਕੇ ਆਪਣੇ ਆਪ ਨੂੰ ਸਮਝਿਆ, ਲਿਖਿਆ ਅਤੇ ਪੜ੍ਹਿਆ। ਅੱਜ ਸਾਡੇ ਨਾਲ ਮੌਜੂਦ ਨੇ ਸੁਖਪਾਲ ਸਿੰਘ ਖਹਿਰਾ, ਜਿਹੜੇ ਕੁਝ ਟਾਈਮ ਪਹਿਲਾਂ ਹੀ ਜੇਲ੍ਹ 'ਚੋਂ ਰਿਹਾ ਹੋ ਕੇ ਬਾਹਰ ਆਏ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਕਿੰਨਾ ਕੁ ਆਪਣੇ ਆਪ ਨੂੰ ਸਮਝਿਆ, ਪੜ੍ਹਿਆ ਅਤੇ ਲਿਖਿਆ। ਸਤਿ ਸ਼੍ਰੀ ਅਕਾਲ ਸਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਭ ਨੂੰ ਮੇਰੀ ਫਤਿਹ ਜੀ। ਸਰ, ਸਭ ਤੋਂ ਪਹਿਲਾ ਸਵਾਲ ਮੇਰਾ ਇਹੀ ਹੈ, ਬਾਹਰ ਆਏ ਹੋ, ਕਿੰਨਾ ਕੁ ਤੁਸੀਂ ਉੱਥੇ ਰਹਿ ਕੇ ਆਪਣੇ ਆਪ ਨੂੰ ਸਮਝਿਆ? ਹਾਂ, ਤੁਸੀਂ ਇੰਟਰੋਡਕਸ਼ਨ ਦੇ ਰਹੇ ਸੀ, ਬੜਾ ਇਟ ਵਾਸ ਵੈਰੀ ਵੈਲ ਸੈਡ ਫਰੇਜ਼ ਕਿ ਉਹ ਸਮਾਂ ਸਾਰਾ ਤੁਹਾਡੇ ਕੋਲ ਆਪਣੇ ਕੋਲ ਇਕੱਲੇ ਕੋ ਹੁੰਦਾ ਵਾ। ਯੂ ਕੈਨ ਇੰਟਰੋਸਪੈਕਟ, ਯੂ ਕੈਨ ਥਿੰਕ ਅਬਾਊਟ ਯੋਰ ਵੀਕਨੈਸਿਸ, ਯੂ ਕੈਨ ਇੰਪਰੂਵ ਯੋਰ ਲਾਈਫ ਸਟਾਈਲਸ। ਸੋ ਮੇਰੇ ਲਈ ਇੱਕ ਜੇਲ੍ਹ ਜਿੱਥੇ ਚਲੋ ਮੁਸ਼ਕਿਲ ਤਾਂ ਹੁੰਦੀ ਜੇਲ੍ਹ ਕੱਟਣੀ, ਲੇਕਿਨ ਮੇਰੇ ਲਈ ਬਲੇਸਿੰਗ ਇਨ ਡਿਸਗਾਈਜ਼ ਸੀਗੀ ਦੈਟ ਇੱਕ ਤਾਂ ਮੈਂ ਮੈਂਟਲੀ ਐਂਡ ਫਿਜ਼ੀਕਲੀ ਆਪਣੇ ਆਪ ਨੂੰ ਇੰਪਰੂਵ ਕੀਤਾ। ਜਿੱਦਣ ਮੈਨੂੰ ਅਰੈਸਟ ਕਰ ਰਹੇ ਸੀਗੇ ED ਵਾਲੇ, ਮੈਂ ਉਸੇ ਵਕਤ ਆਈ ਮੇਡ ਅਪ ਮਾਈ ਮਾਈਂਡ ਵੈਰੀ ਸਟਰੋਂਗਲੀ ਦੈਟ ਆਈ ਹੈਵ ਟੂ ਬੀ ਵੈਰੀ ਫਰਮ, ਬਿਕੋਜ਼ ਇਫ ਆਈ ਗਿਵ ਅ ਲਿਟਲ ਬਿਟ ਆਫ ਵੀਕਨੈਸ, ਮੇਰੀ ਫੈਮਿਲੀ ਵਿਲ ਕ੍ਰੈਕ ਡਾਊਨ ਐਂਡ ਉਹਨਾਂ ਦਾ ਇੰਪੈਕਟ ਸਿੱਧਾ ਮੇਰੀ ਕੌਂਸਟੀਟੂਐਂਸੀ 'ਤੇ ਪਊਗਾ। ਸੋ ਵੈਨ ਆਈ ਕਾਲਡ ਮਹਿਤਾਬ ਮਾਈ ਸਨ ਐਂਡ ਮਾਈ ਵਾਈਫ ਟੂ ਸੈਕਟਰ 18 ਐਨਫੋਰਸਮੈਂਟ ਡਾਇਰੈਕਟਰੇਟ ਆਫਿਸ, ਮੈਂ ਉਹਨਾਂ ਨੂੰ ਇਹੀ ਸਮਝਾਇਆ ਕਿ ਬਿਲਕੁਲ ਘਬਰਾਉਣਾ ਨਹੀਂਗਾ, ਮੈਂ ਆਪਣੇ ਆਪ ਨੂੰ ਐਨ ਕਾਇਮ ਹੈ, ਆਈ ਵਿਲ ਫਾਈਟ ਇਟ ਆਊਟ ਐਂਡ ਤੁਸੀਂ ਪਿੱਛੋਂ ਸਾਰੀ ਕੌਂਸਟੀਟੂਐਂਸੀ ਸੰਭਾਲਣੀ ਹੈ ਐਂਡ ਆਪਣੇ ਸਮਾਜ ਵਿੱਚ ਅੱਛੇ ਤਰੀਕੇ ਨਾਲ ਵਿਚਰਨਾ। ਸੋ ਵਨਸ ਆਈ ਵਾਜ਼ ਇਨ ਦ ਜੇਲ੍ਹ, ਪਟਿਆਲਾ ਜੇਲ੍ਹ 'ਚ, ਉੱਥੇ ਫਿਰ ਮੈਂ ਆਪਣੇ ਆਪ ਨੂੰ ਸੈਟਲ ਡਾਊਨ ਕਰਕੇ ਇੱਕ ਤਾਂ ਮੈਂ ਕੋਈ 2 ਤੋਂ 2.5 ਘੰਟੇ ਆਈ ਸਟਾਰਟਡ ਪਲੇਇੰਗ ਐਕਸਰਸਾਈਜ਼ਿੰਗ, ਪਲੇਇੰਗ ਬੈਡਮਿੰਟਨ। ਉੱਥੇ ਅੰਦਰ ਬੈਡਮਿੰਟਨ ਕੋਰਟ ਸੀਗੀ। ਉਹਦੇ ਨਾਲ ਕੀ ਹੋਇਆ ਕਿ ਮੈਨੂੰ ਮੈਂਟਲ ਸਟਰੈਂਥ ਮਿਲਦੀ ਸੀ, ਬਿਕੋਜ਼ ਵੈਨ ਯੂ ਐਕਸਰਸਾਈਜ਼ ਤੁਹਾਨੂੰ ਅੱਛੀਆਂ ਕੈਮੀਕਲਸ, ਐਨਜ਼ਾਈਮਸ ਅੱਛੇ ਪ੍ਰੋਡਿਊਸ ਹੁੰਦੇ ਨੇ ਵਿਚ ਗਿਵ ਯੂ ਸਟਰੈਂਥ ਆਲਸੋ, ਵਿਚ ਗਿਵ ਯੂ ਸੈਟਿਸਫੈਕਸ਼ਨ ਆਲਸੋ। ਦੂਸਰਾ ਮੈਂ ਅੰਦਰ, ਕਿਉਂਕਿ ਸਮਾਂ ਬਹੁਤ ਸੀਗਾ ਸਾਰਾ ਦਿਨ ਬਤੀਤ ਕਰਨਾ, ਯੂ ਕੈਨ ਕਿੰਨਾ ਕੁ ਪੜ੍ਹ ਲਓਗੇ ਤੁਸੀਂ, ਕਿੰਨਾ ਕੁ TV ਦੇਖ ਲਓਗੇ। ਉਸ ਤੋਂ ਇਲਾਵਾ ਫਿਰ ਦੈਨ ਵਨ ਵੁੱਡ ਜਸਟ ਸਿਟ ਡਾਊਨ ਐਂਡ ਥਿੰਕ ਅਬਾਊਟ ਕਿ ਮੇਰੇ 'ਚ ਕੀ ਕਿਉਂਕਿ ਮੈਂ ਥੋੜ੍ਹਾ ਜਿਹਾ ਐਗਰੈਸਿਵ ਰਿਹਾ ਲਾਈਫ 'ਚ ਜ਼ਿਆਦਾ, ਐਂਡ ਆਈਵ ਆਲਸੋ ਬੀਨ ਵੈਰੀ ਵੋਕਲ। ਐਂਡ ਥਰਡਲੀ ਦੈਟ ਮੈਨੂੰ ਕਦੀ ਮੈਂ ਥੋੜ੍ਹਾ ਜਿਹਾ ਟੈਂਪਰ ਲੂਜ਼ ਕਰ ਜਾਂਦਾ ਸੀਗਾ। ਸੋ ਆਈ ਟਰਾਈ ਟੂ ਟੀਚ ਪੇਸ਼ੈਂਸ ਟੂ ਮਾਈ ਸੈਲਫ, ਟਰਾਈ ਟੂ ਸ਼ੋ ਟੂ ਬੀ ਮੋਰ ਹੰਬਲ। ਵੈਸੇ ਮੈਂ ਹੰਬਲ ਹੀ ਰਿਹਾ, ਪਰ ਲੋਕਾਂ ਨੂੰ ਸ਼ਾਇਦ ਮੇਰੀ ਬੋਡੀ ਲੈਂਗੁਏਜ ਤੋਂ ਥੋੜ੍ਹਾ ਜਿਹਾ ਐਰੋਗੈਂਸ ਦੀ ਝਲਕ ਮਿਲਦੀ ਆ। ਸੋ ਆਈ ਵਾਂਟਡ ਟੂ ਟੋਨ ਦੈਟ ਡਾਊਨ ਐਜ਼ ਵੈਲ। ਸੋ ਜਿੱਦਾਂ ਕਹਿੰਦੇ ਹੁੰਦੇ ਕਿ ਮੁਸ਼ਕਿਲਾਂ ਜ਼ਰੂਰ ਸੀਗੀਆਂ, ਜੇਲ੍ਹ ਚਾਹੇ ਕਿੰਨੀ ਹੀ ਕੰਫਰਟੇਬਲ ਹੋਵੇ ਤਾਂ ਜੇਲ੍ਹ ਹੀ ਹੈਗੀ ਆ, ਬਿਕੋਜ਼ ਉਹ ਜਿਹੜੀਆਂ
15-15 ਫੁੱਟ ਉੱਚੀਆਂ ਕੰਧਾਂ ਬਣਾਈਆਂ ਕਿਸੇ ਨੇ ਡਿਜ਼ਾਈਨ ਕੀਤੀਆਂ, ਦੈਟ ਇਜ਼ ਟੂ ਇੰਟੀਮੀਡੇਟ ਯੂ, ਦੈਟ ਇਜ਼ ਟੂ ਕਾਊ ਯੂ ਡਾਊਨ, ਯੂ ਨੋ। ਬਟ ਵਾਹਿਗੁਰੂ ਦੀ ਕਿਰਪਾ ਨਾਲ ਆਲ ਵੈਂਟ ਵੈਲ ਐਂਡ ਆਫਟਰ 78 ਡੇਜ਼ ਵੈਨ ਆਈ ਗੋਟ ਰਿਲੀਜ਼ਡ, ਮੈਨੂੰ ਆਪਣੀ ਕੌਂਸਟੀਟੂਐਂਸੀ 'ਚ ਬਹੁਤ ਵਾਰਮ ਵੈਲਕਮ ਮਿਲਿਆ, ਬਿਕੋਜ਼ ਲੋਕਾਂ ਨੂੰ ਪਤਾ ਸੀਗਾ ਕਿ ਇਹ ਬੇਗੁਨਾਹ ਵਾ। ਅਤੇ ਉਲਟਾ ਸਗੋਂ ਮੇਰੇ ਲਈ ਇਹ ਕੇਸ ਸਿੰਪਥੀ ਬਣ ਕੇ ਮੇਰੀ ਇਲੈਕਸ਼ਨ ਜਿੱਤਣ ਵਿੱਚ ਇੱਕ ਬਹੁਤ ਵੱਡਾ ਫੈਕਟਰ ਹੈ ਜੀ। ਸਰ ਕੱਲ ਮੇਰੀ ਗੱਲ ਹੋ ਰਹੀ ਸੀ ਡਾਕਟਰ ਦਲਜੀਤ ਚੀਮਾ ਨਾਲ, ਉਹਨਾਂ ਦਾ ਕਹਿਣਾ ਹੈ ਕਿ ਬਿਕਰਮ ਸਿੰਘ ਮਜੀਠੀਆ ਕਹਿ ਰਿਹਾ ਕਿ ਅੰਦਰ ਜੇਲ੍ਹ ਦੇ ਅੰਦਰ ਮਾਹੌਲ ਬਹੁਤ ਖਰਾਬ ਹੈ, ਹਾਲਾਤ ਚੰਗੇ ਨਹੀਂ ਹੈ। ਨਹੀਂ, ਦਿਸ ਇਜ਼ ਐਬਸੋਲੂਟਲੀ ਅਨਫੇਅਰ। ਪਟਿਆਲਾ ਜੇਲ੍ਹ ਇਜ਼ ਅ ਮਾਡਲ ਜੇਲ੍ਹ, ਉੱਥੇ ਜਿਹੜਾ ਸਟਾਫ ਸੀ ਬਹੁਤ ਅੱਛਾ ਸੀਗਾ, ਔਰ ਜਿੱਥੇ ਸਾਨੂੰ ਮੈਨੂੰ ਲੱਗਦਾ ਬਿਕਰਮ ਨੂੰ ਵੀ ਉੱਥੇ ਰੱਖਿਆ ਹੋਊਗਾ, ਦੇਰ ਇਜ਼ ਇੱਕ ਹਾਤਾ, ਇਟਸ ਕਾਲਡ MP ਹਾਤਾ, ਇਟਸ ਲਾਈਕ ਅ ਜੇਲ੍ਹ ਵਿਦ ਇਨ ਅ ਜੇਲ੍ਹ। ਕੁਛ 6 ਕਨਾਲ ਦਾ ਕੰਪਲੈਕਸ ਹੈਗਾ, ਵਿਚ ਇਜ਼ ਆਈ ਥਿੰਕ ਕਿਸੇ ਵੇਲੇ ਉਹਦੇ 'ਚ ਨਵਜੋਤ ਸਿੱਧੂ ਵੀ ਰਹੇ ਨੇ, ਵੱਡੇ ਬਾਦਲ ਸਾਹਿਬ ਵੀ ਰਹੇ ਨੇ, ਕਿਸੇ ਵੇਲੇ ਚੰਦਰ ਸ਼ੇਖਰ ਵੀ ਜਦੋਂ ਡਿਟੇਨ ਹੋਏ ਸੀਗੇ। ਉਹਦੇ 'ਚ ਨਾ ਥੋੜ੍ਹਾ ਪੁਰਾਣੀ ਬਿਲਡਿੰਗ ਵੀ, ਇੱਕ ਨਵੀਂ ਬਿਲਡਿੰਗ ਆ, ਫੇਅਰਲੀ ਕਲੀਨ, ਫੇਅਰਲੀ ਹਾਈਜੈਨਿਕ ਕੰਡੀਸ਼ਨਸ, ਵਾਸ਼ਰੂਮਸ ਵਗੈਰਾ ਸਾਰਾ ਕੋਈ ਪ੍ਰੋਬਲਮ ਨਹੀਂ ਸੀਗੀ। ਖਾਣਾ ਜੇਲ੍ਹ ਦਾ ਬਹੁਤ ਅੱਛਾ ਵਾ, ਮਤਲਬ ਪਹਿਲਾਂ ਮੇਰਾ ਐਕਸਪੀਰੀਅੰਸ ਸੀਗਾ ਕਪੂਰਥਲੇ ਜੇਲ੍ਹ 'ਚ 2007 'ਚ ਮੈਂ ਗਿਆ ਸੀਗਾ, ਫਾਈਟਿੰਗ ਅਨਦਰ ਕਾਮਨ ਕਾਜ਼ ਆਫ ਦ ਏਰੀਆ, ਅਤੇ ਉਦੋਂ ਉੱਥੇ ਬਹੁਤ ਮਾੜੀ ਰੋਟੀ ਸੀਗੀ, ਬਹੁਤ ਮਾੜਾ ਖਾਣਾ ਸੀ। ਮੇਰੇ ਦਿਮਾਗ 'ਚ ਉਹ ਸੀਗਾ ਕਿ ਇਹਦਾ ਮਤਲਬ ਬੜਾ ਟਫ ਟਾਈਮ ਹੈਡ, ਬਟ ਵੈਨ ਆਈ ਵੈਂਟ ਦੇਅਰ, ਕਿਚਨ ਬਹੁਤ ਸਾਫ਼ ਸੁਥਰੇ, ਉਹਨਾਂ ਦੇ ਜਿਹੜੀ ਮਸ਼ੀਨ ਤੋਂ ਰੋਟੀ ਬਣਦੀ ਆ, ਇੱਕ ਦਾਲ, ਇੱਕ ਸਬਜ਼ੀ ਟਾਈਪ, ਇੱਕ ਚੀਜ਼ ਦਿੰਦੇ ਸੀਗੇ ਵਿਚ ਵਾਸ ਫੇਅਰਲੀ ਗੁੱਡ। ਤੁਸੀਂ ਉਹਨੂੰ ਇੰਪਰੂਵ ਕਰ ਲਓ। ਸਾਨੂੰ ਉਹਨਾਂ ਨੇ ਥੋੜ੍ਹੀ ਜਿਹੀ ਫੈਸਿਲਿਟੀ ਦੇ ਦਿੱਤੀ ਸੀਗੀ ਆਪਣਾ ਇੰਡਕਸ਼ਨ ਪਲੇਟ ਰੱਖਣ ਦੀ, ਯੂ ਕੁਡ ਕੁੱਕ ਲਿਟਲ ਬਿਟ ਯੋਰ ਸੈਲਫ, ਐਂਡ ਆਲਸੋ ਅੰਦਰ ਨਾ ਕੈਂਟੀਨ ਹੈ ਇੱਕ ਪਟਿਆਲਾ ਸੈਂਟਰਲ ਜੇਲ੍ਹ 'ਚ, ਯੂ ਕੈਨ ਗੈਟ ਫਰੈਸ਼ ਮਿਲਕ, ਫਰੈਸ਼ ਵੈਜੀਟੇਬਲਸ, ਦਹੀਂ ਵਗੈਰਾ, ਜੋ ਵੀ ਚੀਜ਼ ਤੁਹਾਨੂੰ ਚਾਹੀਦੀ ਆ, ਤੁਸੀਂ ਅਗਰ ਓਵਰ ਐਂਡ ਅਬਵ ਲੈਣੀ ਆ ਤਾਂ ਕੈਂਟੀਨ 'ਚੋਂ ਮਿਲ ਜਾਂਦੀ ਸੀ। ਇਸ ਕਰਕੇ ਜੇਲ੍ਹ ਕੰਡੀਸ਼ਨਸ ਟਫ ਨਹੀਂ ਗਿਆ। ਤੁਸੀਂ ਜਿਵੇਂ ਦੱਸਿਆ 78 ਡੇਜ਼ ਲਾ ਕੇ ਆਏ ਹੋ, ਈਡੀ ਕੋਲ ਤੁਹਾਡੇ ਅਗੇਂਸਟ ਪ੍ਰੂਫ ਸੀਗੇ, ਕਈ ਤੁਹਾਡੇ ਆਪਦੇ ਹੀ ਤੁਹਾਡੇ ਅਗੇਂਸਟ ਗਏ, ਕੀ ਕਹਿਣਾ ਚਾਹੋਗੇ? ਦੇਖੋ ਜਿਹੜਾ ਮੈਨੂੰ ਜਦੋਂ ਮੈਨੂੰ ਅਰੈਸਟ ਕੀਤਾ ਨਾ ਈਡੀ ਨੇ, ਇਟ ਵਾਸ 11th ਨਵੰਬਰ, ਉਦੋਂ ਉਹਨਾਂ ਨੇ ਮੈਨੂੰ ਗਰਾਊਂਡਸ ਆਫ ਅਰੈਸਟ ਇੱਦਾਂ ਪੜ੍ਹਾਈਆਂ, ਉਹ ਕਹਿੰਦੇ ਅਸੀਂ ਦੇਣੀਆਂ ਨਹੀਂ ਜੀ, ਪੜ੍ਹ ਲਓ। ਉਹ ਗਰਾਊਂਡਸ ਆਫ ਅਰੈਸਟ ਵਿੱਚ ਇੱਕ ਗਰਾਊਂਡਸ ਆਫ ਅਰੈਸਟ ਆਮ ਆਦਮੀ ਪਾਰਟੀ ਦੀ ਕੰਟਰੀਬਿਊਸ਼ਨ ਸੀਗੀ ਕਿ ਤੁਸੀਂ ਫੋਰਨ ਫੰਡਿੰਗ ਲੈ ਕੇ ਆਏ ਹੋ 2016 ਦੇ April-May 'ਚ ਫਰੋਮ ਅਮਰੀਕਾ, $1,19,000. That was one of the grounds of arrest. But when the challan was presented in the court on 7th of January, because 60 ਦਿਨ ਦੇ ਵਿੱਚ ਚਲਾਨ ਪ੍ਰੋਡਿਊਸ ਕਰਨਾ ਸੀਗਾ, ਉਸ ਚਲਾਨ ਵਿੱਚ ਉਹ ਫੋਰਨ ਫੰਡਿੰਗ ਦੀ ਐਲੀਗੇਸ਼ਨ ਹੀ ਹੈ ਨਹੀਂ ਗੀ। ਬਿਕੋਜ਼ ਜਦੋਂ ਮੈਨੂੰ ਉਹ ਕਹਿ ਰਹੇ ਸੀਗੇ, ਮੈਂ ਉਸੇ ਵੇਲੇ ਉਹਨੂੰ ਜਿਹੜਾ ਇਨਵੈਸਟੀਗੇਟਿੰਗ ਆਫਿਸਰ ਸੀਗਾ, ਮੈਂ ਕਿਹਾ ਤੁਸੀਂ ਗਲਤ ਇਲਜ਼ਾਮ ਲਾ ਰਹੇ ਹੋ। ਇਹ ਮੈਨੂੰ ਆਮ ਆਦਮੀ ਪਾਰਟੀ ਨੇ ਬਕਾਇਦਾ ਤੌਰ 'ਤੇ ਆਫੀਸ਼ੀਅਲ ਟੂਰ 'ਤੇ ਭੇਜਿਆ, ਮੈਂ ਉਹਨਾਂ ਦਾ ਸਰਚ ਕਰਕੇ ਪੇਜ ਖਿਲਾ ਕੇ ਉਹਨਾਂ ਨੂੰ ਦਿਖਾ ਦਿੱਤਾ, ਆਮ ਆਦਮੀ USA ਆਫੀਸ਼ੀਅਲ ਵੈਰੀਫਾਈਡ ਪੇਜ ਵਿਦ ਕੇਜਰੀਵਾਲਸ ਫੋਟੋ। ਉਹ 'ਚ ਮੇਰੇ 16 ਸ਼ਹਿਰਾਂ ਦੇ ਆਈਟਨਰੀ ਸੀਗੀ, 16 ਸ਼ਹਿਰਾਂ ਦਾ ਟੂਰ ਸੀ, 16 ਸ਼ਹਿਰਾਂ ਦੀਆਂ ਫੋਟੋਜ਼ ਸੀ। ਉੱਥੇ ਆਮ ਆਦਮੀ ਪਾਰਟੀ ਦੇ ਵੋਲੰਟੀਅਰਸ ਟੋਪੀਆਂ ਪਾ ਕੇ ਬੈਠੇ ਨੇ, ਟੇਬਲ ਲੱਗੇ, ਵੀਡੀਓਜ਼ ਵੀ ਸੀਗੀਆਂ। ਸੋ ਆਈ ਥਿੰਕ ਈਡੀ ਰਿਅਲਾਈਜ਼ ਕਿ ਬਿਲਕੁਲ ਮਲਿਸ਼ੀਅਸ ਚਾਰਜ ਹੋ ਜਾਣਾ ਵਾ, ਹਾਸੋਹੀਣੀ ਹੋਊਗਾ, ਦੇ ਡਰੋਪ ਦ ਚਾਰਜ। ਬਟ ਇਹਦੇ 'ਚ ਆਮ ਆਦਮੀ ਪਾਰਟੀ ਪਲੇਡ ਅ ਵੈਰੀ ਡਰਟੀ ਰੋਲ। ਪੰਕਜ ਗੁਪਤਾ ਨੂੰ ਬੁਲਾਇਆ ਸੀ ਈਡੀ ਨੇ ਦਿੱਲੀ ਅਬਾਊਟ ਦਿਸ ਫੋਰਨ ਫੰਡਿੰਗ ਓਨਲੀ। ਹੀ ਸੈਡ ਕਿ ਅਸੀਂ ਤਾਂ ਕਦੀ ਕਿਸੇ ਨੂੰ ਭੇਜਿਆ ਨਹੀਂ, ਜਦ ਕਿ ਇਹਨਾਂ ਨੇ ਫੁਲਕਾ ਸਾਹਿਬ ਨੂੰ ਭੇਜਿਆ ਸੀ ਕੈਨੇਡਾ ਉਸੇ ਟਾਈਮ 'ਚ, ਮੈਨੂੰ ਭੇਜਿਆ USA, ਭਗਵੰਤ ਮਾਨ ਵੈਂਟ ਟੂ ਆਸਟ੍ਰੇਲੀਆ, ਐਂਡ ਈਵਨ ਸੰਜੇ ਸਿੰਘ ਵੈਂਟ ਟੂ USA। ਐਂਡ ਉਹ ਜਿਹੜਾ $1,19,000 ਦਾ ਸੀਗਾ, ਉਹ ਸਾਰਾ ਫੰਡਿੰਗ ਇਹਨਾਂ ਦੇ ਕੋਲ ਗਈ ਹੈ। ਮੇਰੇ ਕੋਲੋਂ ਈਡੀ ਨੇ ਅੱਜ ਤੱਕ ਕੋਈ ਇੱਕ ਨਵਾਂ ਪੈਸਾ ਰਿਕਵਰ ਨਹੀਂ ਕੀਤਾ। ਪਹਿਲਾਂ ਇਲਜ਼ਾਮ ਲਾਉਂਦੇ ਸੀ ਪਾਸਪੋਰਟ ਹੈ ਝੂਠੇ, ਉਹ ਕੋਈ ਰਿਕਵਰ ਨਹੀਂ ਹੋਏ, ਕੋਈ ਵੀ ਇਲ ਗੋਟਨ ਵੈਲਥ ਦੇ ਡਾਕੂਮੈਂਟਸ ਨਹੀਂ, ਇੱਕ ਨਵਾਂ ਪੈਸਾ ਕੈਸ਼ ਰਿਕਵਰ ਨਹੀਂ ਹੋਇਆ। ਦੇਅਰਫੋਰ ਇਹ ਜਦੋਂ ਸਾਰੀ ਦੁਨੀਆ ਵਿੱਚ ਇੰਪੈਕਟ ਗਿਆ ਕਿ ਸਾਰਾ ਹੀ ਕੇਸ ਝੂਠਾ ਵਾ, ਦੈਟ ਇਜ਼ ਹਾਊ ਆਈ ਗੋਟ ਸਿੰਪਥੀ ਵਰਲਡ ਵਾਈਡ, ਨਾਟ ਓਨਲੀ ਮਾਈ ਕੌਂਸਟੀਟੂਐਂਸੀ, ਨਾਟ ਓਨਲੀ ਪੰਜਾਬ। ਜਿੰਨੇ NRIs ਇਸ ਵੇਲੇ ਮੇਰਾ ਸਾਥ ਦਿੱਤਾ, ਮੈਨੂੰ ਨਹੀਂ ਲੱਗਦਾ ਕੇਜਰੀਵਾਲ ਨਾਲ ਕੋਈ 5 ਪੈਸੇ ਵੀ NRI ਰਹਿ ਗਏ ਨੇ। ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਕੁਝ ਜ਼ਿਆਦਾ ਕੰਪੀਟੀਸ਼ਨ ਬਣਦੇ ਸੀ ਤਾਂ ਕਰਕੇ ਤੁਹਾਡੇ ਤੇ ਐਲੀਗੇਸ਼ਨਸ ਲੱਗੀਆਂ? ਨਹੀਂ, ਦੇਖੋ ਜਿਹੜਾ ਆਮ ਆਦਮੀ ਪਾਰਟੀ ਨਾਲ ਇੱਕ ਗੱਲ ਅੱਛੀ ਤਰ੍ਹਾਂ ਸਮਝ ਲਓ ਕਿ ਰਿਜ਼ਲਟ ਚਲੋ ਕੀ ਹੁੰਦਾ ਕੀ ਨਹੀਂ ਹੁੰਦਾ ਮੈਨੂੰ ਨਹੀਂ ਪਤਾ, ਬਟ ਕੇਜਰੀਵਾਲ ਜਸਟ ਕੈਨੋਟ ਟੋਲਰੇਟ ਐਨੀਬਡੀ ਵਿਦ ਅ ਇੰਡੀਪੈਂਡੈਂਟ ਓਪੀਨੀਅਨ, ਜਸਟ ਕੈਨੋਟ ਟੋਲਰੇਟ। ਤੁਸੀਂ ਦੇਖੋ ਪ੍ਰਸ਼ਾਂਤ ਭੂਸ਼ਣ ਸੀ ਇੰਡੀਪੈਂਡੈਂਟ, ਯੋਗਿੰਦਰ ਯਾਦਵ ਸੀ ਇੰਡੀਪੈਂਡੈਂਟ, ਕੱਢ ਦਿੱਤੇ। ਫੁਲਕਾ ਸਾਹਿਬ ਇੰਡੀਪੈਂਡੈਂਟ ਛੱਡ ਗਏ। ਛੋਟੇ ਪੋਟ ਟਰਾਈ ਟੂ ਰੇਜ਼ ਲਿਟਲ ਬਿਟ ਆਫ ਵੋਇਸ ਕਿ ਮੈਨੂੰ ਟਿਕਟਾਂ ਚਾਹੀਦੀਆਂ, ਗੁਰਦਾਸਪੁਰ 'ਚ ਹੀ ਦੇ ਦਿਓ, ਥਰੋਨ ਆਊਟ। Gurpreet Kuki used and thrown out. Dr. Gandhi was independent mind, thrown out. Khaira was bold. I was always, upright, bold and truthful, thrown out. So therefore, Kejriwal, he wants only dummies. And another thing, ਉਹਨਾਂ ਨੇ ਜਿਹੜਾ 2017 'ਚ ਮੋਡਸ ਅਪਰੈਂਟੀ ਸੀਗਾ, ਉਹੀ ਲਿਆ ਕੇ ਦਿੱਲੀੋਂ ਭਈਏ ਬਿਠਾਏ ਸੀ। ਟਿਕਟਾਂ ਸਾਰੀਆਂ ਉਹਨਾਂ ਨੇ ਡਿਸਾਈਡ ਕੀਤੀਆਂ। ਭਗਵੰਤ ਮਾਨ ਨੂੰ ਕਹੋ ਸਹੁੰ ਖਾ ਕੇ, ਆਪਣੇ ਦਿਲ ਤੇ ਹੱਥ ਰੱਖ ਕੇ ਸਹੁੰ ਖਾ ਕੇ ਕਹਿ ਦੇ ਵੀ ਉਹਦੇ ਕਹਿਣ ਤੇ ਕੋਈ ਟਿਕਟ ਦਿੱਤੀ ਹੈ, not a single ticket. Therefore, Kejriwal is a very highly centralized, complete dictatorship type of a party in a garb of a democratic system.
ਮੁਕਾਬਲਾ ਕਿਤਨਾ ਮੰਨਦੇ ਹੋ ਐਤਕੀ? ਮੇਰਾ ਮੁਕਾਬਲਾ ਉੱਥੇ ਅਕਾਲੀ ਦਲ ਨਾਲ ਸੀਗਾ ਜੀ, ਬਿਕੋਜ਼ ਆਮ ਆਦਮੀ ਪਾਰਟੀ ਦੁਆਬੇ ਤੇ ਮਾਝੇ ਵਿੱਚ ਕੰਪੈਰੀਟਿਵਲੀ ਬਹੁਤ ਲੋਕ ਹੀ ਸੀਗੀ। ਬਟ ਜਨਰਲੀ ਵੀ ਫੀਲ ਕਿ ਜੋ ਹੁਣ ਸੁਣ ਰਹੇ ਹਾਂ ਕਿ ਆਮ ਆਦਮੀ ਪਾਰਟੀ ਐਂਡ ਕਾਂਗਰਸ ਦਾ ਮੁਕਾਬਲਾ, ਬਟ ਇੱਕ ਗੱਲ ਹੈ ਕਿ ਕਾਂਗਰਸ ਦਾ ਮੁਕਾਬਲਾ 117 ਸੀਟਾਂ ਤੇ ਆ, ਤੇ ਜਦ ਕਿ ਆਮ ਆਦਮੀ ਜਾਂ ਅਕਾਲੀ ਦਲ ਦਾ ਮੁਕਾਬਲਾ ਅਦਰਸ ਨਾਲ ਸਿਲੈਕਟਿਵ ਸੀਟਾਂ ਤੇ ਜੀ। ਸੋ ਆਈ ਥਿੰਕ ਕਾਂਗਰਸ ਹੈਜ਼ ਐਨ ਐਜ ਅਗਰ ਆਪਾਂ ਫੇਅਰਲੀ ਦੇਖੀਏ ਤਾਂ। ਤੁਸੀਂ ਜੋ ਅੰਦਰ ਰਹੇ ਹੋ, ਬੁੱਕਸ ਪੜ੍ਹੀਆਂ ਅੰਦਰ, ਕਿਹੜੀਆਂ ਬੁੱਕਸ ਪੜ੍ਹੀਆਂ? I am not a very huge reader. I just read current magazines. I love Reader's Digest. I would read India Today, Frontline, Week, Time magazine. ਇਹ ਸਾਰੀਆਂ ਮੈਂ ਦੇਖੀਆਂ ਜ਼ਰੂਰ। ਪੜ੍ਹਿਆ ਨਹੀਂ ਤਾਂ ਫਿਰ ਲਿਖਿਆ ਹੋਣਾ, ਲਿਖਿਆ ਕੁਛ? ਲਿਖਦਾ ਰਹਿੰਦਾ ਸੀਗਾ ਜੋ ਮੈਨੂੰ ਲੱਗਦਾ ਸੀਗਾ ਕਿ ਉਹ ਵੀ ਕਰੰਟ ਅਫੇਅਰਸ ਤੇ ਹੀ, ਬਿਕੋਜ਼ ਸਮਬਡੀ ਵੁੱਡ ਕਮ ਟੂ ਮੀਟ ਮੀ ਅਗਰ ਮੈਂ ਕੋਈ ਲਿਖ ਕੇ ਕਹਿਣਾ ਚਾਹੁੰਦਾ ਸੀਗਾ, ਜਿੱਦਾਂ ਜਿਹੜੇ ਚਾਰਜ ਸ਼ੀਟ ਆਈ ਮੇਰੇ, ਮੈਂ ਉਹ ਚਾਰਜ ਸ਼ੀਟ ਸੀਗੀ 70 ਪੇਜਸ ਦੀ, ਇਟ ਵਾਸ ਕੁਆਇਟ ਵੋਲੂਮਿਨਸ। ਉਹ ਸਾਰੀ ਚਾਰਜ ਸ਼ੀਟ ਨੂੰ ਮੈਂ ਇਕੱਲਾ ਜਦੋਂ ਪੜ੍ਹਿਆ, ਫਿਰ ਉਹਦੇ ਜਿਹੜੇ ਸ਼ਾਰਟ ਕਮਿੰਗ ਸੀਗੀਆਂ, ਜਿਹੜੇ ਇਹਨਾਂ ਨੇ ਝੂਠੇ ਜਿਹੇ ਚਾਰਜ ਲਾਏ ਸੀ, ਉਹ ਸਾਰੇ ਬਣਾ ਕੇ ਮੈਂ ਲਿਖ ਕੇ ਅੰਦਰੋਂ ਭੇਜਿਆ ਆਪਣੇ ਵਕੀਲ ਨੂੰ ਵੀ। ਦੈਟ ਹੈਲਪ ਮੀ ਡਿਊਰਿੰਗ ਗੈਟਿੰਗ ਬੇਲ ਆਲਸੋ। ਸਰ ਤੁਸੀਂ ਉਹਨਾਂ ਲੀਡਰਸ ਵਿੱਚੋਂ, ਉਹਨਾਂ ਪੰਜਾਬ ਦੇ ਸਿਆਸਤਦਾਨਾਂ ਚੋਂ ਜਿਨ੍ਹਾਂ ਨੂੰ ਬੜਾ ਚੰਗਾ ਬੁਲਾਰਾ ਕਿਹਾ ਜਾਂਦਾ ਹੈ, ਦੋਜ਼ ਹੂ ਆਰ ਵੈਲ ਪੋਲਿਸ਼ਡ, ਅਪਰਾਈਟ, ਆਈਡਲਿਸਟਿਕ, ਡਿਸਪਾਈਟ ਆਫ ਦੈਟ ਤੁਹਾਨੂੰ ਬਹੁਤ ਸਾਰੀਆਂ ਸਟਰਗਲਸ ਦੇਖਣੀਆਂ ਪਈਆਂ, ਤੁਹਾਨੂੰ ਲੱਗਦਾ ਹੈ ਕਿ ਉਹ ਤੁਹਾਡੀਆਂ ਚੋਇਸਿਸ ਸੀ ਜਾਂ ਸਰਕਮਸਟੈਂਸਸ ਨੇ ਇੱਦਾਂ ਦਿੱਤਾ? See, there are two type of politics in India. One is that if you really want to climb the stairs quickly, money power and sycophancy. ਐਂਡ ਝੂਠ ਬੋਲੀ ਚਲੋ, ਜੇ ਤੁਹਾਡਾ ਲੀਡਰ ਕਹਿ ਰਿਹਾ ਕਿ ਹੁਣ ਦੇਖੋ ਰਾਤ ਆ, ਤੁਸੀਂ ਕਹੋ ਜੀ ਰਾਤ ਆ ਜਨਾਬ, ਦਿਨ ਆ ਤਾਂ ਦਿਨ ਆ ਜੀ, ਉਹਦੇ ਨਾਲ ਤੁਸੀਂ ਬਹੁਤ ਤੇਜ਼ੀ ਨਾਲ ਚੜ੍ਹ ਸਕਦੇ। ਐਂਡ ਦੇਰ ਆਰ ਲੋਟਸ ਆਫ ਐਗਜ਼ਾਮਪਲਸ ਯੂ ਵਿਲ ਫਾਈਂਡ, ਜਿਹੜੇ ਲੋਕ ਪੈਸੇ ਦੇ ਜ਼ੋਰ ਨਾਲ, ਖੁਸ਼ਾਮਦ ਦੇ ਜ਼ੋਰ ਨਾਲ ਹਾਈ ਕਮਾਂਡ ਨੂੰ ਸਕਅਪ ਕਰਕੇ ਦੇਰ ਕਲਾਈਮ ਦ ਪੋਲੀਟੀਕਲ ਸਟੇਅਰਸ ਵੈਰੀ ਕੁਇਕਲੀ। The other type of politics is just being blunt, truthful, and standing your ground with the state. Because I love my state, Punjab. Because I feel कि Punjab कोई routine भारत दी state नहीं है. It is something which is absolutely different from the rest of the country. So therefore ਜਦੋਂ ਤੁਸੀਂ ਆਪਣੀ state ਲਈ ਖੜਨਾ, ਸੱਚ ਬੋਲਣਾ, ਫਿਰ ਉਹਦੀ ਕੀਮਤ ਤਾਂ ਅਦਾ ਕਰਨੀ ਪੈਣੀ ਹੈ। And I was prepared for that because ਮੇਰੇ father no more there, ਸਰਦਾਰ ਸੁਖਜਿੰਦਰ ਸਿੰਘ, his life was also somewhat completely similar to mine. Because ਉਹ ਫਿਰ ਉਹਨਾਂ ਦੇ ਸੰਸਕਾਰ ਹੀ ਮੇਰੇ 'ਚ ਆਏ ਨੇ। I could not, ਮਤਲਬ ਮੇਰੇ ਲਈ ਬੜਾ ਔਖਾ, ਠੀਕ ਹੈ ਮੈਂ ਰਿਸਪੈਕਟ ਕਰਦਾ ਆਪਣੇ ਲੀਡਰਸ ਦੀ, ਪਰ ਆਪਣੇ ਤੋਂ ਛੋਟੇ ਨੂੰ ਗੋਡੀਆਂ ਥਲਾਉਣਾ ਜਾਂ ਆਪਣੇ ਤੋਂ ਘੱਟ ਇੰਟੈਲੈਕਟ ਵਾਲੇ ਬੰਦੇ ਦੇ ਸਾਹਮਣੇ ਝੁਕੀ ਜਾਣਾ ਇਜ਼ ਨਾਟ ਮਾਈ ਪਾਰਟ ਆਫ ਸਟਾਈਲ। ਸੋ ਦੇਅਰਫੋਰ ਉਹਦੇ ਲਈ ਕੁਛ ਤੁਹਾਨੂੰ ਔਕੜਾਂ ਆਉਂਦੀਆਂ ਨੇ, ਬਟ ਅਲਟੀਮੇਟਲੀ ਲੈਟ ਮੀ ਟੈਲ ਯੂ ਟਰੁਥ ਪ੍ਰੀਵੇਲਸ ਅਲਟੀਮੇਟਲੀ ਐਂਡ ਆਫ ਦ ਡੇ। ਸੋ ਇੱਕ ਦਿਨ ਆਵੇਗਾ ਜਿੱਦਣ ਵਾਹਿਗੁਰੂ ਦੀ ਕਿਰਪਾ ਨਾਲ ਸੱਚ ਦੀ ਜਿੱਤ ਤੇ ਮੇਰੀ ਵੀ ਜਿੱਤ ਜਿਹੜੀ ਸ਼ਾਨਦਾਰ ਹੋਵੇਗੀ ਜੀ। ਤੁਹਾਨੂੰ ਕੀ ਖੋਣਾ ਪਿਆ ਤੇ ਕੀ ਪਾਇਆ? In this political life now, I have now completed exactly 25 years. My first election was in 1997. 6ਵੀਂ election ਲੜੀ ਮੈਂ। I have not gained monetarily one bit. ਮਤਲਬ ਪੋਲੀਟਿਕਸ ਵਿੱਚ ਮੈਂ ਦੇਖ ਰਿਹਾ ਮੇਰੇ ਨੇੜੇ ਹੈਗੇ ਲੋਕ, ਮੇਰੇ ਦੇਖਦਿਆਂ ਟਰਾਂਸਪੋਰਟ ਕੰਪਨੀਜ਼ ਸੈਟਅਪ ਹੋ ਗਈਆਂ, ਹੋਟੇਲਸ ਬਣ ਗਏ, ਸ਼ਰਾਬ ਦੀਆਂ ਫੈਕਟਰੀਆਂ ਲੱਗ ਗਈਆਂ, ਖੰਡ ਦੀਆਂ ਮਿੱਲਾਂ ਲੱਗ ਗਈਆਂ, ਹੋਰ ਕੁਛ ਨਹੀਂ ਤਾਂ ਸ਼ਰਾਬ ਦੇ ਠੇਕੇਦਾਰ ਬਣ ਗਏ, ਮਾਈਨਿੰਗ ਕੀਤੀ। ਆਈ ਹੈਵ ਡਨ ਨਥਿੰਗ ਆਫ ਦਿਸ ਸੌਰਟ। ਆਈ ਹੈਵ ਨਾਟ ਟਰੀਟਡ ਪੋਲੀਟਿਕਸ ਐਜ਼ ਅ ਪ੍ਰੋਫੈਸ਼ਨ। ਮਤਲਬ ਮੇਰੇ ਲਈ ਪੋਲੀਟਿਕਸ ਕੋਈ ਤਜਾਰਤ ਜਾਂ ਧੰਦਾ ਨਹੀਂ ਗਾ। ਸੋ ਉਹਦੀ ਕੀਮਤ ਤੁਹਾਨੂੰ ਅਦਾ ਕਰਨੀ, ਬਿਕੋਜ਼ ਇੰਨਾ ਤਾਂ ਤੁਹਾਡੇ ਕੋਲ ਆਮਦਨ ਨਹੀਂ ਨਾ ਹੁੰਦੀ ਦੈਟ ਯੂ ਪਲੇ ਪੋਲੀਟਿਕਸ। ਪੋਲੀਟਿਕਸ ਬਹੁਤ ਮਹਿੰਗੀ ਗੇਮ ਆ, ਬਹੁਤ ਜ਼ਿਆਦਾ ਐਕਸਪੈਂਸਿਵ ਆ। ਇਲੈਕਸ਼ਨਾਂ ਮਾਫ ਕਰਨਾ, ਜੋ ਮਰਜ਼ੀ ਇਲੈਕਸ਼ਨ ਕਮਿਸ਼ਨ ਕਹੀ ਜਾਵੇ, ਲੇਕਿਨ ਜਿਹੜੀ ਅਸਲ ਇਲੈਕਸ਼ਨ ਦੇ ਖਰਚੇ ਨੇ ਉਹ ਮਤਲਬ ਕੰਨਾਂ ਨੂੰ ਹੱਥ ਲਵਾ ਦਿੰਦੇ ਨੇ। ਹਾਲਾਂਕਿ ਮੇਰੀ ਇਲੈਕਸ਼ਨ ਲੋਕ ਲੜ ਦਿੰਦੇ ਨੇ, ਮੈਨੂੰ ਕੋਈ ਨਹੀਂ ਗਿਲਾ ਨਹੀਂਗਾ, ਬਟ ਰੂਟੀਨ ਆਪਣੀ ਇਨਕਮ 'ਚੋਂ ਰੋਜ਼ਮਰਰਾ ਦੀ ਪੋਲੀਟਿਕਸ ਕਰਨ ਲਈ ਬਹੁਤ ਪੈਸਾ ਚਾਹੀਦਾ। ਪੀਪਲ ਐਕਸਪੈਕਟ, ਤੁਸੀਂ ਕਿਤੇ ਵੀ ਜਾਂਦੇ ਹੋ, ਪਹਿਲੀ ਗੱਲ ਤਾਂ ਟਰੈਵਲਿੰਗ ਹੀ ਇੰਨੀ ਜ਼ਿਆਦਾ ਵਾ, ਦੂਸਰਾ ਤੁਸੀਂ ਕਿਤੇ ਵੀ ਜਾਂਦੇ ਹੋ ਪੀਪਲ ਐਕਸਪੈਕਟ, ਜੇ ਤੁਹਾਨੂੰ ਯੂਥ ਨੇ ਬੁਲਾਇਆ ਦੇ ਐਕਸਪੈਕਟ ਕਿ ਸਾਡੇ ਕਲੱਬ ਨੂੰ, ਸਾਡੇ ਜਿਮ ਨੂੰ ਕੁਛ ਦੇ ਕੇ ਜਾਣਗੇ। ਜੇ ਤੁਹਾਨੂੰ ਕਿਸੇ ਧਰਮਸ਼ਾਲਾ 'ਚ ਬੁਲਾਇਆ, ਕਿਸੇ ਧਾਰਮਿਕ ਫੰਕਸ਼ਨ ਲਈ ਬੁਲਾਇਆ, ਕਿਤੇ ਵੀ ਬੁਲਾਇਆ, ਦੇ ਐਕਸਪੈਕਟ ਕਿ ਸਾਨੂੰ ਕੁਛ ਨਾ ਕੁਛ ਮਦਦ ਕਰਕੇ ਜਾਣਗੇ। ਸੋ ਬਹੁਤ ਮਹਿੰਗਾ। ਸੋ ਮੋਨੀਟਰੀਲੀ ਆਈ ਹੈਵ ਲੋਸਟ, ਬਟ ਰਿਸਪੈਕਟ ਆਈ ਹੈਵ ਗੇਨਡ ਮੈਨੀ ਫੋਲਡ। ਕੋਈ ਬੰਦਾ ਪੰਜਾਬ ਦਾ, ਤੁਸੀਂ ਕਿਸੇ ਲੀਡਰ, ਵੱਡੇ ਤੋਂ ਵੱਡੇ ਲੀਡਰ ਦਾ ਤੁਲਨਾ ਕਰਾ ਲਓ ਮੇਰੇ ਨਾਲ ਵਰਲਡ ਵਾਈਡ, ਉਹ ਕਹਿਣਗੇ ਨਹੀਂ, ਜੇ ਆਪਾਂ ਮਾਣ ਸਤਿਕਾਰ ਦੀ ਗੱਲ ਕਰਦੇ ਤਾਂ ਖਹਿਰਾ 100 ਗੁਣਾ ਇਹ ਬਾਕੀਆਂ ਨਾਲੋਂ ਚੰਗਾ ਵਾ। ਸੋ ਮੇਰੇ ਲਈ ਬਹੁਤ ਜ਼ਿਆਦਾ ਇੱਕ ਸੈਟਿਸਫੈਕਸ਼ਨ ਹੈ ਇਨ ਮਾਈ ਹਾਰਟ। ਪਰ ਸਰ ਤੁਹਾਨੂੰ ਲੱਗਦਾ ਜਿਵੇਂ ਇੰਨਾ ਟਾਈਮ ਅੰਦਰ ਲਾਇਆ ਹੈ ਤੇ ਲੋਕਾਂ ਦੇ ਕਿਤੇ ਨਾ ਕਿਤੇ, ਜਿਵੇਂ ਤੁਸੀਂ ਕਿਹਾ ਹੈ ਕਿ ਵਰਲਡ ਵਾਈਡ ਤੁਸੀਂ ਸਿੰਪਥੀ ਗੇਨ ਕੀਤੀ ਹੈ, ਪਰ ਫਿਰ ਵੀ ਲੋਕਾਂ ਦੇ ਮਨ 'ਚ ਆਇਆ ਹੋਣਾ ਕਿ ਇੰਨਾ ਟਾਈਮ ਅੰਦਰ ਲਾਇਆ ਹੈ, ਪਤਾ ਨਹੀਂ ਕਿਉਂ, ਕੀ ਗੱਲ ਹੈ? Somehow
ਡੇ 1 ਤੋਂ ਜਦੋਂ ਇਸੇ ਘਰ 'ਚ ਮੇਰੇ ਰੇਡ ਹੋਇਆ ਸੀ, ਵਾਈਲ ਦਾ ਈਡੀ ਵਾਸ ਸਰਚਿੰਗ ਮਾਈ ਪ੍ਰੈਮਿਸਿਸ, ਮੈਂ ਮੀਡੀਆ ਨੂੰ ਆਪ ਸਮਨ ਕੀਤਾ। ਉਹ ਗੇਟ ਹੈ ਮੇਰਾ, ਗੇਟ 'ਤੇ ਖੜ੍ਹ ਕੇ ਮੈਂ ਥ੍ਰੈਡ ਬੇਅਰ ਰੇਡ ਦਾ ਉਦੋਂ ਕੱਲਾ ਇਸ਼ੂ ਐਕਸਪਲੇਨ ਕੀਤਾ। ਤੁਸੀਂ ਦੇਖੋਗੇ ਕਿ ਜਦੋਂ ਈਡੀ ਜਾਂ ਸੀਬੀਆਈ ਰੇਡ ਕਰਦੀ ਆ, ਦੇ ਜਸਟ ਕੀਪ ਕੁਆਇਟ। ਮਾਫ ਕਰਨਾ ਚੰਗਾ ਨਹੀਂ ਲੱਗਦਾ, ਵੱਡੇ ਵੱਡੇ ਲੀਡਰ ਨੇ ਜਿਨ੍ਹਾਂ ਦੇ ਘਰਾਂ 'ਚ ਰੇਡ ਹੋਈ ਆ, ਹਾਲਾਂਕਿ ਉਹਨਾਂ ਦੇ ਖਿਲਾਫ ਵੀ ਮਨਘੜਤ ਹੋ ਸਕਦੀਆਂ ਗੱਲਾਂ, ਬਟ ਦੇ ਵੁੱਡ ਨੈਵਰ ਸਪੀਕ ਆਊਟ, ਫੇਅਰਿੰਗ ਕਿ ਫਿਰ ਈਡੀ ਹੋਰ ਅਗਰੈਸਿਵਲੀ ਤੁਹਾਨੂੰ ਹਿੱਟ ਕਰੇਗੀ। ਐਂਡ ਆਈ ਥਿੰਕ ਇਨ ਮਾਈ ਕੇਸ ਆਲਸੋ, ਜਦੋਂ ਮੇਰਾ ਰੇਡ ਹੋਇਆ 9 ਮਾਰਚ, ਤੇ ਅਰੈਸਟ ਮੈਨੂੰ ਕਰਦੇ ਨੇ ਨਵੰਬਰ, ਬਿਕੋਜ਼ ਉਹਨਾਂ ਨੂੰ ਪਲਾਨ ਸੀਗਾ ਕਿ ਇਹਨੂੰ ਇਲੈਕਸ਼ਨ ਦੇ ਆਉਣ ਤੋਂ ਪਹਿਲਾਂ ਹੀ ਆਪਾਂ ਇਹਨੂੰ ਲੈਟਸ ਕੈਰੈਕਟਰ ਅਸੈਸੀਨੇਸ਼ਨ ਕਰੀਏ, ਸ਼ਾਇਦ ਲੋਕ ਜਿਹੜਾ ਹੈਗਾ ਇਹਨੂੰ ਹਰਾ ਦੇਣ ਜਾਂ ਇਹਨੂੰ ਇਲੈਕਸ਼ਨ ਕਾਂਗਰਸ ਟਿਕਟ ਹੀ ਨਾ ਦੇਵੇ। ਬਟ ਲੁੱਕ ਐਟ ਦ ਕਾਂਗਰਸ ਹਾਈ ਕਮਾਂਡ, ਸ਼ਾਰਟਕਮਿੰਗ 100 ਹੋ ਸਕਦੀਆਂ ਪਾਰਟੀ 'ਚ, ਮੇਰੇ ਲਈ ਲੀਡਰ ਬੋਲੇ ਨਹੀਂ ਡਰਦੇ, ਬਟ ਕਾਂਗਰਸ ਹਾਈ ਕਮਾਂਡ ਨੇ ਮੈਨੂੰ ਟਿਕਟ ਜੇਲ੍ਹ ਵਿੱਚ ਬੈਠਿਆਂ ਨੂੰ ਦਿੱਤੀ ਜੀ। ਦਿਸ ਇਜ਼ ਸਮਥਿੰਗ ਵਿਚ ਇਜ਼ ਐਬਸੋਲੂਟਲੀ ਆਊਟਸਟੈਂਡਿੰਗ। ਕਾਂਗਰਸ ਦੀ ਟਿਕਟ ਲੈਣ ਲਈ ਲੋਕੀ ਦਿੱਲੀ ਪੂਰੇ ਟੈਚੀ ਭਰ ਕੇ ਤੁਰੇ ਫਿਰਦੇ ਨੇ, ਹਾਲਾਂਕਿ ਪਤਾ ਨਹੀਂ ਲੈਂਦੇ ਕਿ ਨਹੀਂ ਲੈਂਦੇ ਉੱਥੇ, ਬਟ ਖੁਸ਼ਾਮਦ ਕਰਦੇ ਨੇ ਉੱਥੇ ਜਾ ਕੇ, ਮਤਲਬ ਝੁਕਦੇ ਨੇ, ਡੇਢ 2 ਮਹੀਨਾ ਡੇਰੇ ਲਾਉਂਦੇ ਨੇ, ਫੇਰ ਜਾ ਕੇ ਟਿਕਟ ਮਿਲਦੀ ਕਾਂਗਰਸ ਦੀ। ਸੋ ਫॉर ਮੀ ਇਟ ਵਾਜ਼ ਵੈਰੀ ਸਮਥਿੰਗ ਵੈਰੀ ਹਾਰਟ ਵਾਰਮਿੰਗ ਵੈਨ ਦ ਪਾਰਟੀ ਸਾਈਡਡ ਵਿਦ ਮੀ ਇਨ ਦੈਟ ਮੈਨਰ। ਸਰ ਜੇ ਆਪਾਂ ਡੇਰੇ ਵਾਲੇ ਰਾਮ ਰਹੀਮ ਜੀ ਦੀ ਗੱਲ ਕਰੀਏ, ਚੋਣਾਂ ਵੇਲੇ ਉਹਨਾਂ ਨੂੰ ਕੱਢ ਦਿੱਤਾ ਜਾਂਦਾ ਹੈ, ਰਿਜ਼ਲਟ ਤੋਂ ਪਹਿਲਾਂ ਉਹਨਾਂ ਨੂੰ ਵਾਪਸ ਭੇਜ ਦਿੱਤਾ ਜਾਂਦਾ, ਤੁਸੀਂ ਕੀ ਕਹਿਣਾ ਚਾਹੋਗੇ? ਦੇਖੋ, ਬੀਜੇਪੀ ਦਾ ਨਾ ਇੱਕ ਗੱਲ ਆ ਕਿ ਕਾਂਗਰਸ ਨੇ ਗਵਰਨਮੈਂਟ ਕੇਂਦਰ 'ਚ ਬਹੁਤ ਸਾਲ ਰਾਜ ਕੀਤਾ, ਬਟ ਦੇ ਨੈਵਰ ਟਰਾਈ ਟੂ ਅੰਡਰਮਾਈਨ ਦੀ ਇੰਸਟੀਟਿਊਸ਼ਨਸ, whether it was election commission, they never misused CBI, never misused, I never heard about ED at that time, ਆ ਤਾਂ ਜਦੋਂ ਦੀ ਬੀਜੇਪੀ ਆਈ 8 ਸਾਲਾਂ 'ਚ ਇਹਨਾਂ ਨੇ ਇਹਨਾਂ ਏਜੰਸੀਆਂ ਦਾ ਐਡੇ ਵੱਡੇ ਪੈਮਾਨੇ ਤੇ ਦੁਰਉਪਯੋਗ ਕੀਤਾ, ED, CBI, ਇਨਕਮ ਟੈਕਸ, ਤੁਸੀਂ ਦੇਖ ਹੀ ਰਹੇ ਹੋ। ਮਤਲਬ ਇਹ ਹੋ ਸਕਦਾ ਕਿ 8 ਸਾਲਾਂ ਵਿੱਚ ਸਾਰੇ ਓਪੋਨੈਂਟਸ ਹੀ ਦਾਗੀ ਹੋਣ, ਬੀਜੇਪੀ ਦਾ ਕੋਈ ਲੀਡਰ ਨਹੀਂ ਫੜਿਆ ਇਹਨਾਂ ਨੇ, ਸਾਰੀ ਕਾਰੋਬਾਰੀਆਂ ਦੀ ਪਾਰਟੀ ਹੈ, ਇੰਡਸਟਰੀਅਲਿਸਟਾਂ ਦੀ ਪਾਰਟੀ ਆ, ਨੋ ਬੀਜੇਪੀ ਲੀਡਰ ਹੈਜ਼ ਜਸਟ ਵਾਇਲੇਟਡ ਐਨੀ ਲਾਅ ਆਫ ਦ ਲੈਂਡ। ਸੋ ਦੈਟ ਸ਼ੋਜ਼ ਕਿ ਬੀਜੇਪੀ ਮਿਸਯੂਜ਼ ਕਰ ਰਹੀ ਹੈ ਏਜੰਸੀਜ਼ ਨੂੰ, ਔਰ ਇੱਥੋਂ ਤੱਕ ਕਿ ਸਾਡਾ ਇਲੈਕਸ਼ਨ ਕਮਿਸ਼ਨ 'ਤੇ ਵੀ ਉਹਦਾ ਪ੍ਰਭਾਵ ਹੈ ਬੀਜੇਪੀ ਦਾ। ਮਾਫ ਕਰਨਾ, ਵਿਦ ਡਿਊ ਰਿਗਾਰਡ, ਵਿਦ ਡਿਊ ਅਪੋਲੋਜੀਜ਼ ਫਰੋਮ ਜੱਜਿਸ, ਜੁਡੀਸ਼ਰੀ 'ਤੇ ਵੀ ਉਹਨਾਂ ਦਾ ਇੰਪੈਕਟ ਹੈ ਬਹੁਤ ਜ਼ਿਆਦਾ। ਸਰ ਉਹਨਾਂ ਦੀ ਪੈਰੋਲ ਤੇ ਆਉਣ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਦਾ ਕੁਐਸਚਨ ਕੰਪਲੀਟ ਸੀ, ਦੈਟ ਵਾਸ ਐਬਸੋਲੂਟਲੀ ਵੈਲ ਟਾਈਮਡ ਕਿ ਇਲੈਕਸ਼ਨ ਦੇ ਟਾਈਮ ਬਾਬੇ ਨੂੰ ਅਸੀਂ ਪੈਰੋਲ ਦਿਵਾਵਾਂਗੇ, ਫਿਰ ਮਾਲਵੇ ਦੇ ਜਿਹੜਾ ਉਹਦਾ ਵੋਟਰ ਹੈ ਦੈਨ ਅਕੋਰਡਿੰਗਲੀ ਅਸੀਂ ਵੋਟਾਂ ਪਾਉਣ ਦੀ ਕੋਸ਼ਿਸ਼ ਕਰਾਂਗੇ। ਨਾਓ ਵਾਟ ਆਈ ਹੈਵ ਹਰਡ ਇਜ਼ ਕਿ ਨੰਬਰ 1 ਪ੍ਰਾਇੋਰਟੀ ਬੀਜੇਪੀ ਸੀਗੀ, ਜਿੱਥੇ ਵੀ ਬਾਬੇ ਦੇ ਫੋਲੋਜ਼ ਨੂੰ ਇੰਸਟਰਕਸ਼ਨਸ ਗਈਆਂ ਕਿ ਤੁਸੀਂ ਬੀਜੇਪੀ ਨੂੰ ਵੋਟ ਪਾਓ। ਜਿੱਥੇ ਬੀਜੇਪੀ ਫੀਲਡ ਵਿੱਚ ਨਹੀਂ ਸੀ, ਜਿੱਤ ਨਹੀਂ ਸਕਦੀ ਸੀ, ਫਿਰ ਸੈਕੰਡ ਆਪਸ਼ਨ ਉਹਨਾਂ ਨੇ ਅਕਾਲੀ ਦਲ ਦਿੱਤੀ। ਦਿਸ ਇਜ਼ ਟਰੂ, ਐਬਸੋਲੂਟਲੀ। ਕਾਂਗਰਸ ਦਾ ਕੀ? No, I don't think so. ਕਾਂਗਰਸ ਨੂੰ, ਬਿਕੋਜ਼ ਬੀਜੇਪੀ ਨੇ ਉਹਨਾਂ ਨੂੰ ਪੈਰੋਲ ਤੇ ਲਿਆਂਦਾ ਸੀਗਾ, ਸੋ ਹਾਊ ਵੁੱਡ ਬਾਬਾ ਡੇਅਰ ਟੂ ਇਵਨ ਸਪੋਰਟ ਕਾਂਗਰਸ ਔਰ ਐਨੀ ਅਦਰ ਪਾਰਟੀ ਫॉर दैट ਮੈਟਰ। ਤੁਹਾਨੂੰ ਲੱਗਦਾ ਕਿ ਅੱਜ ਦੇ ਟਾਈਮ ਵਿੱਚ ਵੀ ਡੇਰੇ ਵਾਲਿਆਂ ਬਿਨਾਂ ਲੀਡਰਸ ਦਾ ਸਰਦਾ ਨਹੀਂ? ਇਹਦੇ 'ਚ ਨਾ ਬੜਾ ਅੱਛਾ ਸਵਾਲ ਪੁੱਛਿਆ, ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ, ਇਹਦੇ 'ਚ ਸਾਡਾ ਕਸੂਰ ਨਹੀਂਗਾ ਜੀ। ਇਹਦੇ 'ਚ ਜਿਹੜੇ ਸਾਡੇ ਸਮਰਥਕ ਹੁੰਦੇ ਨੇ, ਦੇ ਪ੍ਰੈਸ਼ਰਾਈਜ਼ ਯੂ ਕਿ ਇੱਕ ਵਾਰ ਸਾਡੇ ਉੱਥੇ ਡੇਰੇ 'ਤੇ ਮੱਥਾ ਟੇਕ ਕੇ ਆਓ, ਸਾਡੇ ਗੁਰੂ ਸਾਹਿਬ ਨੂੰ ਮਿਲ ਕੇ ਆਓ। ਕੁਛ ਤਾਂ ਡੇਰੇ ਜਿਹੜੇ ਬੜੇ ਰਿਸਪੈਕਟਫੁਲ ਨੇ ਜੀ, ਲੈਟ ਮੀ ਵਿਦ ਡਿਊ ਰਿਗਾਰਡ, ਜਿੱਦਾਂ ਰਾਧਾ ਸਵਾਮੀ ਨੇ, ਜਸਟ ਗੋ ਵਿਜ਼ਿਟ ਦ ਡੇਰਾ। ਮੇਰਾ ਖਿਆਲ ਹੈ ਕਿ ਪੰਜਾਬ ਦੀ ਸਰਕਾਰ ਨੂੰ ਉਹ ਡੇਰੇ ਤੋਂ ਸਿੱਖਣਾ ਚਾਹੀਦਾ ਕਿ ਸਟੇਟ ਨੂੰ ਕਿੱਦਾਂ ਐਡਮਿਨਿਸਟ੍ਰੇਟ ਕਰਨਾ, ਕਿੱਦਾਂ ਸਾਫ਼ ਰੱਖਣਾ, ਕਿੱਦਾਂ ਆਰਗੇਨਾਈਜ਼ ਕਰਨਾ। ਸੋ ਐਂਡ ਦੇਰ ਆਰ ਅਦਰ ਡੇਰਾਜ਼ ਆਲਸੋ, ਬਹੁਤ ਸਾਰੇ ਸਤਿਕਾਰਯੋਗ ਨੇ ਜਿਹੜੇ ਜੈਨੂਅਨਲੀ ਹਿਊਮੈਨਿਟੀ ਦੀ ਸੇਵਾ ਕਰਦੇ ਨੇ, ਸਿੱਖੀਜ਼ਮ ਦਾ ਪ੍ਰਚਾਰ ਕਰ ਰਹੇ ਨੇ। ਬਹੁਤ ਸਾਰੇ ਡੇਰੇ ਨੇ ਅੱਛੇ, ਚਾਹੇ ਉਹ ਸਾਡੇ ਲਾਗੇ ਸੰਤ ਹਰਖੋਵਾਲ ਵਾਲਿਆਂ ਦਾ ਡੇਰਾ ਹੈ, ਇਸ ਤਰ੍ਹਾਂ ਨਾਲ ਬਹੁਤ ਸਾਰੇ ਡੇਰੇ ਮੈਂ ਗਿਣਾ ਸਕਦਾ ਜਿਹੜਾ ਵੈਰੀ, ਬਟ ਦੈਨ ਦੇਰ ਆਰ ਅਦਰਸ ਜਿਹੜੇ ਡੇਰੇ ਐਕਸਪਲੋਇਟ ਕਰਦੇ ਨੇ ਲੋਕਾਂ ਨੂੰ। ਉਹਨਾਂ ਦੇ ਕੋਲ ਕੋਈ ਆਈਡੀਓਲੋਜੀ ਨਹੀਂ ਗੀ, ਕੁਛ ਨਹੀਂ ਗਾ, ਜਸਟ ਕੀ ਕਹਿੰਦੇ ਹੁੰਦੇ, ਵਹਿਮ ਅਤੇ ਪਖੰਡਵਾਦ ਨੂੰ ਬੜਾਵਾ ਦੇ ਰਹੇ ਨੇ। ਹੁਣ ਸਾਡੇ ਵੋਟਰਸ ਜਦੋਂ ਕਿਸੇ ਵੀ ਡੇਰੇ ਨਾਲ ਜੁੜੇ, ਲੈਟਸ ਸੇ ਕੋਈ ਤੁਹਾਡਾ 2000 ਵੋਟਰ ਜੁੜਿਆ ਕਿਸੇ ਡੇਰੇ ਨਾਲ, ਉਹਨਾਂ ਦੇ ਆਣ ਕੇ ਤੁਹਾਨੂੰ ਰਿਪਰੈਜ਼ੈਂਟੇਟਿਵ ਕਹਿੰਦੇ ਕਿ ਖਹਿਰਾ ਸਾਹਿਬ ਉੱਥੇ ਫਲਾਣੇ ਥਾਂ 'ਤੇ ਆਪਾਂ ਫਲਾਣੇ ਦਿਨ ਉਸ ਫੰਕਸ਼ਨ ਮੱਥਾ ਟੇਕਣਾ, ਹਾਊ ਕੈਨ ਯੂ ਰਿਫਿਊਜ਼? ਸੋ ਦਿਸ ਇਜ਼ ਦ ਪ੍ਰੋਬਲਮ। ਜੇ ਲੋਕ ਥੋੜ੍ਹਾ ਜਿਹਾ ਪ੍ਰੈਸ਼ਰਾਈਜ਼ ਨਾ ਕਰਨ ਤੇ ਦੈਨ ਵੀ ਕੈਨ ਆਲ ਸਟੇ ਅਵੇ ਫਰੋਮ ਡੇਰਾ ਪੋਲਿਟਿਕਸ, ਬਿਕੋਜ਼ ਆਈ ਫੀਲ ਕਿ ਠੀਕ ਹੈ, ਧਰਮ ਤੇ ਡੇਰਾਵਾਦ ਰਿਸਪੈਕਟ ਕਰਨੀ ਚਾਹੀਦੀ ਆ, ਬਟ ਪੋਲਿਟਿਕਸ ਇਜ਼ ਕੰਪਲੀਟਲੀ ਡਿਫਰੈਂਟ ਗੇਮ। ਸਰ ਜੇ ਆਪਾਂ ਦੀਪ ਸਿੱਧੂ ਦੀ ਗੱਲ ਕਰੀਏ, ਐਕਸੀਡੈਂਟ ਹੁੰਦਾ ਹੈ, ਹੀ ਇਜ਼ ਪਾਸਡ ਅਵੇ, ਤੁਹਾਨੂੰ ਕੀ ਲੱਗਦਾ ਉਹਨਾਂ ਦੀ ਇੰਨੀ ਪੋਪੁਲੈਰਿਟੀ ਦਾ ਕਾਰਨ ਕੀ ਹੈ? He is a very good human being, very intellectually very sound, I met him many times. ਮੈਂ ਸ਼ੰਭੂ ਬਾਰਡਰ 'ਤੇ ਵੀ ਗਿਆ ਸੀਗਾ, ਫਿਰ ਸਬਸੀਕੁਐਂਟਲੀ ਮੇਰੇ ਕੋਲ ਘਰ ਵੀ ਇੱਥੇ ਆਏ। ਬਹੁਤ ਪੇਸ਼ੈਂਸ ਵਾਲਾ ਮੁੰਡਾ ਸੀਗਾ, ਬੜਾ ਧੀਰਜ ਨਾਲ ਗੱਲ ਕਰਦਾ ਸੀਗਾ, ਵੈਰੀ ਗੁੱਡ ਡੈਪਥ ਅਬਾਊਟ ਪੰਜਾਬ ਐਂਡ ਸਿੱਖਿਜ਼ਮ,
ਬਹੁਤ। ਸੋ ਅਨਫੋਰਚੂਨੇਟਲੀ ਗੱਲ ਇਹ ਹੋਈ ਹੈ ਕਿ ਜਦੋਂ ਜਿੰਦਾ ਸੀ ਉਦੋਂ ਲੋਕਾਂ ਨੇ ਇੰਨੀ ਰਿਸਪੈਕਟ ਨਹੀਂ ਕੀਤੀ, ਜੇ ਕਰ ਦਿੰਦੇ ਚੱਕ ਲੈਂਦੇ ਉਦੋਂ ਹੀ ਤਾਂ ਸ਼ਾਇਦ ਪੰਜਾਬ ਦੇ ਹਾਲਾਤ ਅੱਜ ਹੋਰ ਹੁੰਦੇ। ਪਰ ਚਲੋ ਜਿਹੜਾ ਉਹਦਾ ਲੋਕਾਂ ਨੇ ਮੁੱਲ ਪਾਇਆ ਉਹਦੀ ਮੌਤ ਤੋਂ ਬਾਅਦ, ਉਹ ਵੀ ਕਾਬਿਲ ਤਾਰੀਫ ਹੈਗਾ। ਇਟਸ ਲਾਈਕ ਅ ਕਮਿਊਨਿਟੀ ਵੈਂਟ ਹੋਲ ਹੌਗ ਆਫਟਰ ਹਿਮ, ਐਂਡ ਆਈ ਪਰਸਨਲੀ ਫੀਲ ਕਿ ਇਟਸ ਨਾਟ ਅ ਲਾਸ ਆਫ ਹਿਸ ਫੈਮਿਲੀ, ਇਟਸ ਅ ਕਮਿਊਨਿਟੀਜ਼ ਲਾਸ, ਇਟਸ ਅ ਲਾਸ ਆਫ ਦ ਸਟੇਟ ਆਫ ਪੰਜਾਬ, ਬਿਕੋਜ਼ ਮਸੀਂ ਲੱਭਦੇ ਨੇ ਇੱਦਾਂ ਦੇ ਬੰਦੇ ਬਹੁਤ ਮੁਸ਼ਕਿਲ ਨਾਲ, ਪੜ੍ਹੇ ਲਿਖੇ, ਲਾਈਕ ਆਈ ਸੈਡ ਪੀਪਲ ਹੂ ਰੀਅਲੀ ਅੰਡਰਸਟੈਂਡ ਦ ਕੰਪਲੈਕਸ ਇਸ਼ੂਜ਼ ਆਫ ਪੰਜਾਬ। ਨੋਰਮਲ ਰੂਟੀਨ ਵਿੱਚ ਪੋਲੀਟਿਕਸ ਤਾਂ ਫਿਰ ਉਹੀ ਨਾਰੇ ਲਾਉਣ ਵਾਲੇ ਹੀ ਆ ਸਾਰੇ। ਸੋ ਸਾਨੂੰ ਬੜਾ ਵੱਡਾ ਘਾਟਾ ਪਿਆ ਵਾ, ਐਂਡ ਆਈ ਵਿਸ਼ ਹੀ ਵਾਜ਼ ਅਲਾਈਵ। ਹੀ ਵਾਜ਼ ਅ ਪਰਸਨਲ ਫਰੈਂਡ ਆਫ ਮਾਈਨ ਐਂਡ ਵੈਰੀ ਗੁੱਡ ਹਿਊਮਨ ਬੀਇੰਗ। ਤੁਹਾਨੂੰ ਕੀ ਲੱਗਦਾ ਸਰ, ਉਹਨਾਂ ਦਾ ਸੜਕ ਹਾਦਸਾ ਹੀ ਸੀ ਜਾਂ ਕੀ ਸੀ? ਐਨੀਥਿੰਗ ਇਜ਼ ਪੋਸੀਬਲ, ਕਿਉਂਕਿ ਇਸ ਵਕਤ ਕੀ ਆ ਕਿ ਇੱਕ ਨਾ ਡੀਪ ਸਟੇਟ ਵਰਕ ਕਰ ਰਹੀ ਬਿਹਾਈਂਡ ਦ ਸੀਨਸ। ਉਹ ਡੀਪ ਸਟੇਟ ਇਜ਼ ਕੰਟਰੋਲਿੰਗ ਦੀ ਏਜੰਸੀਜ਼ ਆਫ ਦਿਸ ਕੰਟਰੀ। ਉਹ ਟਾਰਗੇਟ ਕਰ ਰਹੇ ਨੇ ਸਿਲੈਕਟਿਵਲੀ ਲੋਕਾਂ ਨੂੰ। ਹੋਰ ਵੀ ਬਹੁਤ ਸਾਰੇ ਹਾਦਸੇ ਇੱਦਾਂ ਦੇ ਹੋਏ ਨੇ ਜਿਹਦੇ 'ਚ ਬਹੁਤ ਸਾਰੇ ਐਕਟਿਵਿਸਟ ਮਾਰੇ ਗਏ ਨੇ। ਪੀਪਲ ਹੈਵ ਬੀਨ ਆਈਦਰ killed very under very suspicious circumstances, or have been targeted, like people like Mehbooba Mufti or even P Chidambaram or DK Shiv Kumar of Karnataka. Blatant targeting है। तो अगर वो एजेंसियां टारगेट करके बंदियां नूं चक के अंदर फड़ के दे सकदियां, झूठे केस बना सकदियां, they can have people killed also. So and I think कि rightly so लोग चाਹੁੰਦੇ ਨੇ ਕਿ ਇਹਦੀ ਕੋਈ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ, ਸੱਚ ਸਾਹਮਣੇ ਆਉਣਾ ਚਾਹੀਦਾ। ਅਗਰ ਇਹਦੀ ਮੌਤ ਐਕਸੀਡੈਂਟ ਨਾਲ ਹੋਈ ਤਾਂ ਵੀ ਲੋਕਾਂ ਦੀ ਕਚਹਿਰੀ ਵਿੱਚ ਸੰਤੁਸ਼ਟੀ ਲਈ ਸੱਚ ਆਉਣਾ ਸਾਹਮਣੇ ਬਹੁਤ ਜ਼ਰੂਰੀ ਹੈ। ਸਰ, ਜੇ ਕਨਸਟੀਟਿਊਸ਼ਨਲ ਫਰੇਮਵਰਕ ਦੀ ਗੱਲ ਕਰੀਏ, BBMB ਵਿੱਚੋਂ ਪੰਜਾਬ ਦੀ ਪੱਕੀ ਨੁਮਾਇੰਦਗੀ ਕੱਢ ਦਿੱਤਾ ਗਿਆ ਪੰਜਾਬ ਨੂੰ, ਤੁਹਾਡਾ ਕੀ ਕਹਿਣਾ ਹੈ? ਇਹ ਵੈਲਿਡ ਸਟੈਪ ਸੀਗਾ ਪੰਜਾਬ ਦੇ ਲਈ? ਨਹੀਂ, ਦੇਖੋ ਬਹੁਤ ਮਾੜੀ ਗੱਲ ਕੀਤੀ ਬੀਜੇਪੀ ਨੇ। ਬੀਜੇਪੀ ਇਜ਼ ਯੂਸਰਪਿੰਗ ਔਨ ਦ ਰਾਈਟਸ ਆਫ ਦ ਸਟੇਟਸ। ਪਹਿਲਾਂ ਇਹਨਾਂ ਨੇ, ਤੁਹਾਨੂੰ ਯਾਦ ਆ, BSF ਦਾ ਦਾਇਰਾ ਵਧਾ ਦਿੱਤਾ ਪੰਜਾਬ 'ਚ। ਆਈ ਥਿੰਕ ਪਹਿਲਾਂ 50 ਕਿਲੋਮੀਟਰ ਸੀਗਾ, ਉਹਨੂੰ ਐਕਸਟੈਂਡ ਕਰਕੇ 100 ਕਿਲੋਮੀਟਰਸ ਕਰਤਾ। ਦੈਟ ਮੀਨਸ BJP ਪੰਜਾਬ ਦੇ ਹੋਮ ਡਿਪਾਰਟਮੈਂਟ ਨੂੰ ਇਨਡਾਇਰੈਕਟਲੀ ਦਿੱਲੀ ਬੈਠੇ ਕੰਟਰੋਲ ਕਰਨਾ ਚਾਹੁੰਦੇ ਨੇ। ਦੇ ਕੈਨ ਸਰਚ ਰੇਡ ਐਨੀਬਡੀਜ਼ ਪਲੇਸ। ਸਿਮਿਲਰਲੀ BBMB ਤੋਂ ਸਾਡੀ ਨੁਮਾਇੰਦਗੀ ਹਟਾਉਣਾ ਮਤਲਬ ਹੈ ਕਿ ਸਾਡੇ ਹਕੂਕ ਤੇ ਡਾਕਾ ਵਾ। ਦੇ ਵਾਂਟ ਟੂ ਵੀਕਨ ਪੰਜਾਬ, ਦੇ ਵਾਂਟ ਟੂ, ਪਾਣੀ ਤਾਂ ਪਹਿਲਾਂ ਸਾਡਾ ਖੋਇਆ ਹੋਇਆ, ਸਾਡੇ ਦਰਿਆਈ ਪਾਣੀ ਰਾਜਸਥਾਨ ਨੂੰ ਅਨਫੇਅਰਲੀ ਦਿੱਤੇ ਹੋਏ ਨੇ, ਹਰਿਆਣੇ ਨੂੰ ਦਿੱਤੇ ਹੋਏ ਨੇ, ਦਿੱਲੀ ਨੂੰ ਦਿੱਤੇ ਹੋਏ ਨੇ। ਨਾਓ ਦੇ ਹੈਵ ਲਿਟਰਲੀ they are usurping our rights over electricity also, because ਭਾਖੜਾ ਪ੍ਰਾਇਮਰਲੀ ਪੰਜਾਬ ਲਈ ਬਣਿਆ ਸੀਗਾ, ਪੰਜਾਬ ਦੇ ਲੋਕਾਂ ਨੇ ਬਣਾਇਆ ਸੀ। ਪੰਜਾਬ, ਹਰਿਆਣਾ ਤਾਂ, ਹਿਮਾਚਲ ਤਾਂ ਸਟੇਟ ਮੰਗਦੇ ਨਹੀਂ ਸੀਗੇ। ਸੋ ਇਟ ਵਾਜ਼ ਅ ਪੰਜਾਬਜ਼ ਐਸੈਟ। ਔਰ ਫਿਰ ਇਹਨਾਂ ਨੇ ਚਲੋ ਵੰਡ ਦਿੱਤਾ, ਸਾਨੂੰ ਸ਼ਾਇਦ 60-40 ਦਾ ਕੰਟਰੋਲ ਕੀਤਾ, ਹੁਣ 60% ਵੀ ਖਤਮ ਕਰ ਦਿੱਤਾ। ਸੇਮ ਇਜ਼ ਦ ਸਿਚੁਏਸ਼ਨ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਆਲਸੋ। ਇਟ ਵਾਜ਼ ਵੈਨ ਚੰਡੀਗੜ੍ਹ ਬਿਕੇਮ ਅ ਯੂਨੀਅਨ ਟੈਰੀਟਰੀ, ਇਟ ਵਾਜ਼ ਪ੍ਰੋਮਿਸਡ ਕਿ 60% ਐਡਮਿਨਿਸਟ੍ਰੇਸ਼ਨ ਕੰਟਰੋਲ ਪੰਜਾਬ ਦੇ ਆਫਿਸਰਸ ਕਰੂਗਾ, 40 ਹਰਿਆਣੇ ਕੋ। ਹੁਣ ਇਹਨਾਂ ਪੁੱਠਾ ਕਰਤਾ, ਹੁਣ 70 ਹਰਿਆਣੇ ਦੇ ਨੇ, 30 ਪੰਜਾਬ ਦੇ ਨੇ। ਸੋ ਦੇਅਰਫੋਰ BJP ਇਜ਼ ਵੀਕਨਿੰਗ ਦ ਫੈਡਰਲ ਸਟਰਕਚਰ ਆਫ ਦਿਸ ਕੰਟਰੀ। ਸਰ, ਤੁਹਾਡਾ ਕੀ ਕਹਿਣਾ? ਹੌਲੀ ਹੌਲੀ ਜਿਹੜੀਆਂ ਤਾਕਤਾਂ ਜ਼ਿਆਦਾ ਕੇਂਦਰ ਸਰਕਾਰ ਕੋਲ ਜਾ ਰਹੀਆਂ, ਸੂਬਾ ਸਰਕਾਰ ਕੋਲ ਘਟ ਰਹੀਆਂ, ਪੰਜਾਬ ਕਿੱਧਰ ਨੂੰ ਜਾ ਰਿਹਾ? ਪੰਜਾਬ ਬਹੁਤ ਵੱਡਾ ਵਿਕਟਮ ਹੈ। ਦੇਖੋ ਬਾਕੀ UP, ਰਾਜਸਥਾਨ, ਮੱਧ ਪ੍ਰਦੇਸ਼, ਹਿੰਦੀ ਹਾਰਟਲੈਂਡ, ਉਹਨਾਂ ਨੂੰ ਕੋਈ ਤਕਲੀਫ ਨਹੀਂ ਗੀ ਜੇ ਉਹਨਾਂ ਦੀ ਲੈਂਗੁਏਜ ਵੀ ਦਿੱਲੀੋਂ ਡਿਸਾਈਡ ਹੋ ਰਹੀ ਆ, ਉਹਨਾਂ ਦਾ ਐਜੂਕੇਸ਼ਨ ਦਾ ਜਿਹੜਾ ਸਿਲੇਬਸ ਹੈ ਉਹ ਉੱਥੋਂ ਡਿਸਾਈਡ ਹੋ ਰਿਹਾ, ਉਹਨਾਂ ਦੇ ਪਾਣੀਆਂ ਬਾਰੇ ਦਿੱਲੀੋਂ ਡਿਸਾਈਡ ਹੋ ਰਿਹਾ। ਡੂ ਨਾਟ ਮਾਈਂਡ। ਬਟ ਪੰਜਾਬ ਇਜ਼ ਲਾਈਕ ਆਈ ਟੋਲਡ ਯੂ ਐਟ ਦ ਬਿਗਨਿੰਗ ਆਫ ਦ ਇੰਟਰਵਿਊ, ਪੰਜਾਬ ਇਜ਼ ਅ ਕੰਪਲੀਟਲੀ ਡਿਫਰੈਂਟ ਸਟੇਟ। ਅਗਰ ਸਾਡੇ ਗੁਰੂ ਸਾਹਿਬਾਨ ਨੇ ਕੁਰਬਾਨੀਆਂ ਨਾ ਦਿੱਤੀਆਂ ਹੁੰਦੀਆਂ, 9ਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਨੇ, ਅੱਜ ਭਾਰਤ ਦੀ ਸ਼ਕਲ ਹੋਰ ਹੋਣੀ ਸੀਗੀ। ਅਗਰ ਸਾਡੇ ਛੋਟੇ ਛੋਟੇ 7 ਸਾਲ ਤੇ 9 ਸਾਲ ਦੇ ਸਾਹਿਬਜ਼ਾਦਿਆਂ ਨੇ ਈਨ ਮੰਨ ਲਈ ਹੁੰਦੀ ਤੇ ਇਸਲਾਮ ਕਬੂਲ ਲਿਆ ਹੁੰਦਾ, ਭਾਰਤ ਇੱਦਾਂ ਨਹੀਂ ਸੀ ਹੋਣਾ ਜਿੱਦਾਂ ਹੈ। ਸੋ ਪੰਜਾਬ ਨੀਡਸ ਟੂ ਬੀ ਡੈਲਟ ਵਿਦ ਡਿਫਰੈਂਟਲੀ। ਪੰਜਾਬ ਐਂਡ ਜੰਮੂ ਕਸ਼ਮੀਰ, or even for that matter minority states or minorities like Christianity, Sikhism and Muslims or Jainism or Buddhism, they need to be given more respect, more freedom of speech. Therefore Punjab is being hurt. ਜਦੋਂ ਇਹ ਸਾਡੇ ਹਕੂਕ ਤੇ ਡਾਕਾ ਮਾਰਦੇ ਨੇ ਸਾਨੂੰ ਦੁੱਖ ਲੱਗਦਾ ਵਾ। It's when they're weakening Punjab, they're weakening India, because Punjab is the number 1 state. ਦੇਖੋ ਸਾਡੇ ਕਿਸਾਨਾਂ ਨੂੰ ਇਹਨਾਂ ਨੇ ਦਿੱਲੀ ਬਿਠਾਇਆ ਸੀਗਾ ਉੱਥੇ ਅੰਦੋਲਨ 'ਚ, ਬਟ ਮੋਦੀ ਨੇ ਕਦੀ ਰਿਅਲਾਈਜ਼ ਕੀਤਾ ਕਿ ਬਾਰਡਰਸ ਦੇ ਡਿਫੈਂਡ ਕੌਣ ਕਰ ਰਿਹਾ ਉਹਨਾਂ ਨੂੰ? ਉਹਨਾਂ ਕਿਸਾਨਾਂ ਦੇ ਬੱਚੇ ਹੀ ਮਰ ਰਹੇ ਨੇ। ਮੇਰੇ ਆਪਣੀ ਕੌਂਸਟੀਟੂਐਂਸੀ 'ਚ ਸੂਬੇਦਾਰ ਜਸਵਿੰਦਰ ਸਿੰਘ ਕੇਮ ਇਨ ਅ ਕੋਫਿਨ ਫਾਈਟਿੰਗ ਇੰਡੀਆ ਐਟ ਦ ਬਾਰਡਰਸ ਆਫ ਜੰਮੂ ਕਸ਼ਮੀਰ। ਸ਼ਾਇਦ 20 ਬੰਦੇ ਮਰੇ ਸੀ, ਉਹਨਾਂ 'ਚੋਂ 4 ਪੰਜਾਬ ਦੇ ਸੀ ਜੀ, 5। ਦੈਟ ਮੀਨਸ ਪੰਜਾਬ ਇੱਕ ਛੋਟੀ ਜਿਹੀ ਸਟੇਟ ਹੈ, ਪਰ ਜੇ ਕੰਟਰੀਬਿਊਸ਼ਨ ਸੈਕਰੀਫਾਈਸਿਸ ਨੂੰ ਕਰਨੀ ਤਾਂ ਪੰਜਾਬ ਉਹਦੇ 'ਚ ਚੌਥਾ ਹਿੱਸਾ ਕੰਟਰੀਬਿਊਟ ਕਰ ਰਿਹਾ। ਸੋ ਅਗਰ ਪੰਜਾਬ ਨੂੰ ਵੀਕ ਕਰ ਰਹੀ BJP ਜਾਂ ਸੈਂਟਰਲ ਗਵਰਨਮੈਂਟ, ਦੇ ਵੀਕਨਿੰਗ ਇੰਡੀਆ। ਐਂਡ ਇੰਡੀਆ ਦੀ ਸਟਰੈਂਥ ਹੈਗੀ ਆ ਯੂਨਿਟੀ ਇਨ ਡਾਈਵਰਸਿਟੀ। You cannot just make it, a similar, implement some one model pan India. It cannot just be acceptable, because India the
ਹਰ 100 ਮੀਲ ਤੋਂ ਬਾਅਦ ਜ਼ੁਬਾਨ ਬਦਲ ਜਾਂਦੀ ਹੈ, ਪਹਿਰਾਵਾ ਬਦਲ ਜਾਂਦਾ, ਕਲਚਰ ਬਦਲ ਜਾਂਦਾ, ਰਿਲੀਜਨ ਬਦਲ ਜਾਂਦਾ। ਸੋ BJP ਨੀਡਸ ਟੂ ਰੀਥਿੰਕ ਇਟਸ ਪਾਲਿਸੀਜ਼। ਠੀਕ ਹੈ, ਵੋਟਾਂ ਦੀ ਖਾਤਰ ਉਹ ਮੈਜੋਰਿਟੇਰੀਅਨ ਕਮਿਊਨਿਟੀ ਨੂੰ ਇਕੱਠੇ ਕਰਦੇ ਨੇ ਬਾਈ ਅਟੈਕਿੰਗ ਮਾਈਨੋਰਿਟੀਜ਼ ਔਰ ਈਵਨ ਐਟ ਦ ਟਾਈਮ ਆਫ ਇਲੈਕਸ਼ਨਸ ਅਟੈਕਿੰਗ ਪਾਕਿਸਤਾਨ, ਬਟ that is not the fair game and it's not in the long run not good for India. ਸਰ ਐਜੂਕੇਸ਼ਨ ਦੀ ਗੱਲ ਕੀਤੀ ਹੈ, ਸਿਲੇਬਸ ਦੀ ਗੱਲ ਕਰ ਰਹੇ ਹੋ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਬਾਹਰ ਕਿਸਾਨਾਂ ਨੇ ਅੰਦੋਲਨ ਧਰਨਾ ਲਾਈ ਰੱਖਿਆ। ਉਹਨਾਂ ਨੇ ਕਿਹਾ ਕਿ ਸਿਲੇਬਸ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਅੱਤਵਾਦੀ ਕਿਹਾ ਗਿਆ ਹੈ, ਗੁਰੂ ਅਰਜਨ ਦੇਵ ਜੀ 'ਤੇ ਟਿੱਪਣੀ ਹੋਈ ਹੈ। ਤੁਸੀਂ ਕੀ ਕਹਿਣਾ ਚਾਹੋਗੇ? ਉਹਨਾਂ ਵੇਲਿਆਂ 'ਚ ਸਿਲੇਬਸ ਕੁਛ ਹੋਰ ਸੀ, ਹੁਣ ਕੁਛ ਹੋਰ ਆ। ਇਹੀ ਤਾਂ ਮੈਂ ਕਹਿ ਰਿਹਾ ਕਿ ਘੱਟੋ ਘੱਟ ਸਾਨੂੰ ਸਾਡੇ ਬੱਚਿਆਂ ਨੇ ਕੀ ਪੜ੍ਹਨਾ, ਸਾਡਾ ਇਤਿਹਾਸ ਕੀ, ਇਹ ਤਾਂ ਅਧਿਕਾਰ ਸਾਨੂੰ ਹੋਣਾ ਚਾਹੀਦਾ ਨਾ। You can decide basic syllabus for the country, but when it comes to contemporary or modern history, ਸਾਨੂੰ ਇੰਨਾ ਤਾਂ ਹਕੂਕ ਹੋਵੇ ਕਿ ਸਾਡੇ ਬੱਚੇ ਸਿੱਖ ਸਕਣ ਕਿ ਸਾਡੇ ਪੁਰਖਿਆਂ ਨੇ ਕੀ ਕੀਤਾ ਸੀਗਾ, which is very bad। ਉਹਨਾਂ ਦਾ ਅੰਦੋਲਨ ਬਿਲਕੁਲ 100% ਠੀਕ ਹੈ। And let the new assembly be formed, we will take up this issue very strongly. Not only this, also BBMP. ਸਰ ਜੇ ਮੌਕਾ ਮਿਲੇ ਟੂ ਗੋ ਬੈਕ ਟੂ ਦੈਟ ਟਾਈਮ, ਪੁਰਾਣੇ ਵੇਲਿਆਂ 'ਚ ਜਾ ਸਕੋ ਤੇ ਅੱਜ ਕੀ ਬਦਲੋਗੇ? ਮੈਂ ਤਾਂ ਸ਼ਾਇਦ ਪੋਲੀਟਿਕਸ ਹੀ ਨਾ ਹੁੰਦਾ। ਲੈਟ ਮੀ ਟੈਲ ਯੂ, ਆਈ ਵਾਸ ਸਟੱਡਿੰਗ ਇਨ ਬਿਸ਼ਪ ਕਾਟਨ ਸਿਮਲਾ। ਜਦੋਂ ਮੇਰੇ ਫਾਦਰ ਐਜੂਕੇਸ਼ਨ ਮਿਨਿਸਟਰ ਸੀਗੇ, ਐਕਟਿਵ ਸੀ ਪੋਲੀਟਿਕਸ। ਮੈਂ ਜਦੋਂ ਆਉਂਦਾ ਸੀ ਤੇ ਮੈਨੂੰ ਤਾਂ ਉੱਦਾਂ ਹੀ ਨਹੀਂ ਸੀ ਚੰਗਾ ਲੱਗਦਾ ਕਿ ਭੋਗਾਂ 'ਤੇ ਜਾਣਾ, ਵਿਆਹਾਂ 'ਤੇ ਜਾਣਾ, ਅੱਤ ਦੀ ਗਰਮੀ ਹੋਣੀ। ਬਟ ਅਨਫੋਰਚੂਨੇਟਲੀ ਕੀ ਕਹਿੰਦੇ ਹੁੰਦੇ, ਜਦੋਂ ਤੁਹਾਡੀ ਡੈਸਟਨੀ ਆ ਤੁਹਾਨੂੰ ਲੈ ਕੇ ਜਾਂਦੀ। ਆਈ ਵਾਸ ਦੀ ਓਨਲੀ ਸਨ, ਆਈ ਹੈਡ 6 ਸਿਸਟਰਸ, ਸਾਰੀਆਂ ਮੇਰੇ ਤੋਂ ਵੱਡੀਆਂ ਸੀ। ਤਾਂ ਮੈਨੂੰ ਜਦੋਂ ਮੇਰੇ ਫਾਦਰ ਸਟਾਰਟਡ ਗੈਟਿੰਗ politically detained in the 80s and 90s, that was like long detentions, National Security Act which did ਸਾਲ 19 ਮਹੀਨੇ ਤਾਂ ਐਮਰਜੈਂਸੀ 'ਚ ਕੱਟੀ ਉਹਨਾਂ ਨੇ 1975 'ਚ। ਸੋ ਜਦੋਂ ਉਹ ਬਿਲਕੁਲ ਗੈਰ ਹਾਜ਼ਰ ਹੋ ਗਏ ਤਾਂ ਆਈ ਵਾਸ ਦੀ ਓਨਲੀ ਸਨ, ਆਈ ਵਾਸ ਜਸਟ ਫਿਨਿਸ਼ਿੰਗ ਕਾਲਜ ਟਾਈਪਸ। ਤੇ ਉਦੋਂ ਫਿਰ ਮੈਨੂੰ ਉੱਥੇ ਰਹਿਣਾ ਪਿਆ। ਜਦੋਂ ਮੈਂ ਰਹਿਣ ਲੱਗ ਗਿਆ, ਆਈ ਗੋਟ ਕੈਟਾਪੁਲਟਡ, ਫਿਰ ਮੈਂ ਧੱਕੇ ਨਾਲ ਜਦੋਂ ਉਹਦੇ 'ਚ ਵੜ ਗਿਆ। ਫਿਰ ਇਲੈਕਸ਼ਨ ਲੜਨੀ ਪਈ, ਫਿਰ ਇੱਕ ਲੜੀ, ਹੁਣ 6ਵੀਂ ਲੜੀ ਹੈ। ਯੂ ਕਾਂਟ ਰਨ, ਫਿਰ ਪਿੱਠ ਦਿਖਾ ਕੇ ਭੱਜਣਾ ਬਹੁਤ ਔਖਾ, ਅਨਲੈਸ ਯੂ ਸਕੋਰ ਦ ਫਾਈਨਲ ਵਿਕਟਰੀ। ਜੇ ਇੱਥੇ ਨਾ ਹੁੰਦੇ ਤਾਂ ਕਿੱਥੇ ਹੁੰਦੇ? I could have joined services. I was very good in sports. I was very good in academics, or I could have done something on my own. But ਹੁਣ ਉਹ ਫਿਰ hypothetical question ਹੈ ਜੀ। I am where I am. ਫੈਮਿਲੀ ਦਾ ਕੀ ਕਹਿਣਾ ਹੈ ਜੇ ਇੱਥੇ ਹੋ? ਜਿਵੇਂ ਸਪੋਰਟਿਵ ਹੈ ਜੀ। My father and my mother, they were very good human beings. ਉਹਨਾਂ ਨੇ ਮੈਨੂੰ ਬਹੁਤ ਅੱਛੇ ਸੰਸਕਾਰ ਦਿੱਤੇ ਆ। ਔਰ ਮੇਰੇ my wife is like a very strong support for me. ਹੁਣ ਮੇਰੀ ਇਲੈਕਸ਼ਨ ਸਾਰੇ ਇਕੱਲਿਆਂ ਨੇ, ਅਸੀਂ 3 ਹਿੱਸਿਆਂ 'ਚ ਵੰਡਦੀ। ਇੱਕ ਵੱਡਾ ਕੈਂਪੇਨ ਦਾ ਹਿੱਸਾ ਮੇਰੀ ਵਾਈਫ ਨੇ ਸੰਭਾਲਿਆ, ਇੱਕ ਹਿੱਸਾ ਮੇਰੇ ਬੇਟੇ ਮਹਿਤਾਬ ਨੇ ਸੰਭਾਲਿਆ। ਸੋ ਆਈ ਵਾਸ ਕੁਆਇਟ ਕੰਫਰਟੇਬਲ। ਮੇਰੀ ਇਲੈਕਸ਼ਨ ਤੋਂ ਪਹਿਲਾਂ, ਰਿਲੀਜ਼ ਤੋਂ ਪਹਿਲਾਂ ਇਹਨਾਂ ਨੇ ਸਾਰਾ ਕੌਂਸਟੀਟੂਐਂਸੀ ਕਵਰ ਕਰ ਲਈ ਹੋਈ ਸੀ। ਮੈਂ ਤਾਂ ਸਿਰਫ ਜਾ ਕੇ ਡਬਲ ਕਵਰ ਕੀਤੀ ਆ। ਸੋ ਮੇਰੀ ਫੈਮਿਲੀ ਇਜ਼ ਵੈਰੀ ਸਪੋਰਟਿਵ। ਮਾਈ ਡਾਟਰ ਇਜ਼ ਮੈਰਿਡ, ਛੋਟੀ ਜਿਹੀ ਫੈਮਿਲੀ ਹੈ, ਵਸਾਨ ਐਂਡ ਅ ਡਾਟਰ, ਬੋਥ ਆਰ ਮੈਰਿਡ ਨਾਓ। ਸੋ ਵੀ ਆਰ ਕੁਆਇਟ ਕੰਫਰਟੇਬਲ। ਸਰ ਇੱਕ ਹੋਰ ਮੇਰਾ ਆਖਰੀ ਸਵਾਲ ਹੈ। ਕਾਂਗਰਸ ਦੀ ਗੱਲ ਕਰੀਏ ਜਾਂ ਕਿਸੇ ਵੀ ਪਾਰਟੀ ਦੀ ਗੱਲ ਕਰੀਏ, ਦੋਸਤੀ ਦੁਸ਼ਮਣੀ ਇੱਕ ਪਾਸੇ, ਇੱਕ ਲੜਾਈਆਂ ਦੇ ਦੌਰਾਨ ਨਾ ਸ਼ਬਦਾਂ ਦੀ ਮਰਿਆਦਾ ਭੁੱਲੀ ਜਾ ਰਹੀ ਹੈ। ਜ਼ਿਆਦਾ ਹੋ ਰਹੀ ਖਰਾਬ, ਨੋ ਡਾਊਟ। ਆਈ ਵਿਸ਼ ਇਹ ਨਾ ਹੁੰਦੀ, ਪਰ ਕਈ ਵਾਰੀ ਜਦੋਂ ਤੁਹਾਡੇ 'ਤੇ ਵੀ ਹਮਲੇ ਇੱਦਾਂ ਦੇ ਲੋਕ ਕਰਦੇ ਨੇ, ਤੁਹਾਨੂੰ ਉੱਦਾਂ ਉਸੇ ਜ਼ੁਬਾਨ 'ਚ ਰਿਸਪੌਂਡ ਕਰਨਾ ਚਾਹੀਦਾ। ਬਟ ਆਈ ਥਿੰਕ ਕਿ ਉਸ ਮਿਆਰ ਨੂੰ ਜ਼ਰੂਰ ਸਾਨੂੰ ਉੱਚਾ ਚੁੱਕਣ ਦੀ ਲੋੜ ਹੈ। ਵੀ ਨੀਡ ਟੂ ਬੀ ਮੋਰ ਰਿਸਪੈਕਟਫੁਲ। ਤੁਸੀਂ ਇਸ਼ੂਜ਼ ਨੂੰ ਕੰਡੈਮ ਕਰ ਸਕਦੇ ਹੋ, ਤੁਸੀਂ ਬੰਦੇ ਨੂੰ ਵੀ ਕੰਡੈਮ ਕਰ ਸਕਦੇ ਹੋ ਇਨ ਅ ਬੈਟਰ ਲੈਂਗੁਏਜ। ਵੈਸੇ ਮੈਂ ਟਰਾਈ ਕਰਦਾ ਹਾਂ ਨਾ, ਪਰ ਨਿਕਲ ਜਾਂਦਾ ਕਈ ਵਾਰੀ ਜ਼ਰੂਰ ਗੁੱਸੇ 'ਚ। ਪਰ ਸਰ ਪਹਿਲਾਂ ਆਹ ਚੀਜ਼ਾਂ ਪਰਦੇ ਪਿੱਛੇ ਹੁੰਦੀਆਂ ਸੀ, ਹੁਣ ਲੋਕਾਂ ਦੇ ਸਾਹਮਣੇ ਆ ਗਈਆਂ। ਜੇ ਕਾਂਗਰਸ ਦੀ ਗੱਲ ਕਰੀਏ, ਸਰਕਾਰ 5 ਸਾਲਾਂ ਲਈ ਚੁਣੀ ਲੋਕਾਂ ਨੇ, ਉਹਨਾਂ ਨੂੰ ਰਿਪੋਰਟ ਕਾਰਡ ਦਿੱਤਾ ਗਿਆ ਸਿਰਫ 111 ਦਿਨਾਂ ਦਾ। ਲੋਕਾਂ ਦਾ ਕੀ ਕਸੂਰ? ਕੈਪਟਨ ਅਮਰਿੰਦਰ ਸਿੰਘ ਦਾ ਰਾਜ ਵੀ ਸਾਡਾ ਵਿੱਚ ਹੀ ਗਿਣਿਆ ਜਾ ਗਿਆ ਜੀ। ਯੂ ਕੈਨੋਟ ਡਿਸਕਾਰਡ ਇਟ। ਐਵੇਂ ਹੁਣ ਜੋ ਮਰਜ਼ੀ ਸਾਡੇ ਮਿੱਤਰ ਕਹੀ ਜਾਣ। ਔਰ ਜੇ ਅਮਰਿੰਦਰ ਨੇ ਫਰਜ਼ ਕਰੋ ਕੁਛ ਨੈਗੇਟਿਵਿਟੀ ਕ੍ਰੀਏਟ ਹੋਈ ਉਹਦੇ ਰਾਜ 'ਚ, ਪੋਜ਼ੀਟਿਵ ਗੱਲਾਂ ਵੀ ਤਾਂ ਹੋਈਆਂ ਨਾ। ਆਪਾਂ ਇਹ ਤਾਂ ਕਹਿ ਨਹੀਂ ਸਕਦੇ ਵੀ ਉਹਨੇ ਕੁਛ ਹੀ ਨਹੀਂ ਕੀਤਾ। ਹੀ ਵਾਜ਼ ਦ ਵਨ ਜਿਹਨੇ ਤਿੰਨੇ ਐਗਰੀਕਲਚਰ ਲਾਜ਼ ਨੂੰ ਰਿਜੈਕਟ ਕੀਤਾ ਸੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ। ਸੋ ਹੀ ਵਾਜ਼ ਦ ਵਨ ਜਿਹਨੇ ਸਕੂਲਸ ਦੀ ਇੰਪਰੂਵਮੈਂਟ, ਤੁਸੀਂ ਜਾ ਕੇ ਸਕੂਲ ਦੇਖੋ ਸਾਡੇ ਜੀ। ਆਈ ਵੈਂਟ ਟੂ ਵੋਟਿੰਗ, ਮੈਂ ਆਪਣੇ ਪਿੰਡ ਦੇ ਸਕੂਲ 'ਚ ਲੇਟ ਗਿਆ ਸੀਗਾ। ਬਿਊਟੀਫੁਲ ਸਕੂਲ ਮੇਰੇ ਪਿੰਡ ਰਾਮਗੜ੍ਹ ਦਾ। ਮੇਰਾ ਦਿਲ ਕਰਦਾ ਸੀ ਮੈਂ ਵੀਡੀਓ ਬਣਾ ਕੇ ਕੇਜਰੀਵਾਲ ਨੂੰ ਦਿਖਾਵਾਂ ਵੀ ਇਕੱਲੇ ਤੇਰੇ ਸਕੂਲ ਨਹੀਂ ਗਏ। ਪੰਜਾਬ ਦਾ ਸਕੂਲ ਐਜੂਕੇਸ਼ਨ ਡਿਊਰਿੰਗ ਦ ਲਾਸਟ ਫਿਊ ਈਅਰਸ ਹੈਜ਼ ਇੰਪਰੂਵਡ ਟ੍ਰਮੈਂਡਸਲੀ, ਬਿਲੀਵ ਯੂ ਮੀ, ਆਈ ਐਮ ਨਾਟ ਲਾਇੰਗ। ਠੀਕ ਹੈ, ਹਸਪੀਟਲਸ ਵਗੈਰਾ ਸਾਰੇ, ਹਸਪੀਟਲ ਇਨਫਰਾਸਟਰਕਚਰ ਹੈਗਾ, ਡਾਕਟਰਸ ਵਗੈਰਾ ਦੀ ਘਾਟ ਹੈਗੀ ਵਿਚ ਕੈਨ ਬੀ ਕੰਪਲੀਟਡ ਵੈਰੀ ਕੁਇਕਲੀ। ਸੋ ਅਗਰ ਆਪਾਂ ਕਹੀਏ ਅਮਰਿੰਦਰ ਨੇ ਕੀਤਾ ਹੀ ਕੁਛ ਨਹੀਂ, ਵਿਚ ਇਜ਼ ਅਨਫੇਅਰ। ਹਾਂ, ਚੰਨੀ ਨੇ ਆਣ ਕੇ ਜਿਹੜੇ ਸਟੈਪਸ ਲੈਣੇ ਉਹ ਕਾਬਿਲੇ ਤਾਰੀਫ ਹੈ। ਹੀ ਟੁਕ ਡਿਸੀਜਨਸ ਵੈਰੀ ਕੁਇਕਲੀ। ਤਾਂ ਇਹ ਸੀਗੇ ਸਾਡੇ ਨਾਲ ਸੁਖਪਾਲ ਸਿੰਘ ਖਹਿਰਾ ਜੀ। ਇਹਨਾਂ ਨੇ ਬੜੇ ਬੇਬਾਕ ਹੋ ਕੇ ਸਾਡੇ ਸਾਰੇ ਸਵਾਲਾਂ ਦਾ ਬੜਾ ਸੋਹਣਾ ਜਵਾਬ ਦਿੱਤਾ। ਫਿਰ ਮਿਲਦੇ ਹਾਂ। ਕੈਮਰਾਮੈਨ ਗੁਰਸਿਮਰਨ ਦੇ ਨਾਲ ਸੀਰਤ ਸੰਧੂ। ਸਤਿ ਸ਼੍ਰੀ ਅਕਾਲ।